ਓਏ ਮੈਂ ਇਤਨਾ ਕੀ ਕਰਨਾ ਹੈ, ਮੇਰਾ ਵੀਰ ਦੱਸੋ। ਚਾਰ ਨੇ ਇੱਧਰ, ਛੇ ਤੀਨੂੰ ਆ, ਫਿਰ ਕਿੱਧਰ ਹੋ ਜਾ ਮੈਂ। ਪਹਿਲੀ ਬਾਲ ਤੇ ਚਾਰ ਸਕੋਰ ਦੇ ਵਾਧੇ। ਆਹ ਮੁੰਡਾ ਕਹਿੰਦੇ ਮੈਲੀ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਫਲੇ ਬਲੇ ਕਰਵਾ ਗਿਆ ਹੈ, ਬੜਾ ਸਿਰੇ ਦਾ ਮੁਕਾਬਲਾ ਹੈ। ਔਰ ਮੇਰੇ ਵੀਰੋ ਮਨ ਉੱਪਰ ਪੈਂਦਾ ਹੈ, ਬਹੁਤ ਵੱਡਾ ਧੰਨਵਾਦ ਔਰ ਸਾਰੇ ਸਰਕਾਰ ਵੀਰਾਂ ਦਾ ਜਿਹੜਾ ਕਹਿੰਦੇ ਦਿਲੋਂ ਧੰਨਵਾਦ ਹੈ। ਆਓ ਸਾਹਮਣੇ ਆਓ ਪੈਂਦੀ ਬਾਲ ਉਧਰਲੇ ਪਾਸੇ, ਔਰ ਫਿਰ ਤੋਂ ਜਿਹੜੇ ਕਹਿੰਦੇ ਚਾਰ ਸਕੂਲ ਦੇ ਵਾਧੇ ਹੋਣਗੇ ਜਾਂ ਨਹੀਂ। ਆਓ ਸਾਹਮਣੇ ਕਹਿੰਦੇ ਨਾਵੜੀ ਦਾ ਜਿਹੜਾ ਕਹਿੰਦੇ ਫੁਲਕਾਰੀ ਮੇਰੇ ਵੀਰੋ ਇਸ਼ਾਰੇ ਕਰਦਾ ਹੈ ਵੀ ਚਾਰ ਸਕੂਲ ਦੇ ਵਾਧੇ। ਆਓ ਸਾਹਮਣੇ ਹੁਣ ਕਹਿੰਦੇ ਚਾਰ ਦੇ ਵਾਧੇ ਖੇਡ ਮੈਦਾਨ ਦੇ ਕਹਿੰਦੇ ਮੇਰੇ ਮਿੱਤਰ ਗਿਰ ਚੁੱਕੇ ਹੈ। ਆਓ ਮੈਚ ਸਿਰੇ ਦਾ ਚੱਲ ਰਿਹਾ ਹੈ, ਟੱਕਰ ਚੁੱਕੀ ਦੀ ਹੈ, ਧੂਰੀ ਵਾਲਾ ਕਹਿੰਦੇ ਹਰਮਨ ਵਾਲਾ ਪਾ ਰਿਹਾ ਹੈ, ਆਹ ਅੱਠ ਅੱਠ ਹੋ ਰਹੇ। ਸਾਹਮਣੇ ਕਹਿੰਦੇ ਸਹੀ ਧਨੌਲੇ ਵਾਲਾ ਲਾਈਅਰ ਜਗਰੂ ਕਹਿੰਦੇ ਮੇਰੇ ਮਿੱਤਰ ਖੇਡ ਮੈਦਾਨ ਦੇ ਵਿੱਚ ਹੈ। ਧਨੌਲੇ ਵਿੱਚ ਵੀ ਕਿਹੜੇ ਵੱਡਾ ਖੇਡ ਮੇਰਾ ਹੋਣ ਲੱਗਿਆ, ਆਹ 31,000 ਜਿਹੜੇ ਪਹਿਲਾ ਨਾਮ ਦਿੱਤਾ ਜਾਣਾ ਇਹ ਵੀ ਦੱਸਿਆ ਹੈ, ਉੱਥੇ ਵੀ ਹਾਜ਼ਰੀ ਭਰਨੀ ਹੈ। ਜੂਨ ਦੇ ਕਿਲੇ ਪਹਿਲੇ ਹਫ਼ਤੇ ਵੱਡੀ ਰੰਗ ਲੱਗਣੀ ਹੈ। ਆਓ ਸਾਹਮਣੇ ਖੇਡ ਪਰੇ ਹੋ ਜਾ, ਬੱਲੇ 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 ਬੱਲੇ, ਆਓ ਸਾਹਮਣੇ ਮੂਰੇ ਆ ਕੇ
ਖੜ ਜਾਣਾ ਇਹ ਸਫੀਆ ਧਨੌਲੇ ਪਿੰਡ ਵਾਲਾ ਹੈ ਆਓ ਸਮੇਂ ਵਾਓ ਮੰਨਿਆ ਧਨੌਲੇ ਪਿੰਡ ਵਾਲਿਆ ਜੇਕਰ ਮੈਂ ਵੀ ਦੱਸਿਆ ਆਪਾਂ ਗੱਲ ਕਰੀ ਇਸੇ ਖਿਡਾਰੀ ਦੀ ਬਾਹਲਾ ਵੱਡਾ ਨਾਂ ਨੀ ਪਰ ਜਿੱਦਾਂ ਵੀ ਮੁੰਡੇ ਦੀ ਗੇਮ ਹੈ ਤੇ ਥੋੜੇ ਸਮੇਂ ਦੇ ਵਿੱਚ ਆ ਮੁੰਡੇ ਦੀ ਵੀ ਕਹਿੰਦੇ ਟੁੱਟੀ ਖੇਡ ਗਰਾਊਂਡਾਂ ਦੇ ਵਿੱਚ ਬੋਲਣ ਲੱਗ ਜਾਣੀ ਹੈ ਕਿ ਮੇਰੇ ਵੀਰੋ ਥੋੜੇ ਸਮੇਂ ਤੱਕ ਆ ਮੁੰਡਾ ਵੀ ਕਹਿੰਦੇ ਮੇਰੇ ਵੀਰੋ ਬਹੁਤ ਵੱਡਾ ਨਾਮ ਬਣ ਕੇ ਜਿਹੜਾ ਕਹਿੰਦੇ ਦੁਨੀਆਂ ਦੇ ਮੂਹਰੇ ਆਵੇਗਾ ਲਓ ਸਾਹਮਣੇ ਕਹਿੰਦੇ ਸਫੀਆ ਹੈ ਧਨੌਲੇ ਵਾਲਾ ਹੈ ਲਓ ਸਾਹਮਣੇ ਪੈ ਗਈ ਬਾਲ ਪਰ ਉਧਰਲੇ ਪਾਸੇ ਧੂਰੀ ਵਾਲਾ ਕਹਿੰਦੇ ਪੱਖਾ ਵਾਲਾ ਪਾਉਂਦਾ ਮੈਦਾਨ ਸਾਹਮਣੇ ਕਹਿੰਦੇ ਧੂਰੀ ਵਾਲਾ ਮੇਰੇ ਮਿੱਤਰੋ ਕਹਿੰਦੇ ਹਰਮੰਦੀਆਂ ਵੱਲ ਹੈ ਖੇਡ ਮੈਦਾਨ ਦੇ ਵਿੱਚ ਕਹਿੰਦੇ ਪੈ ਰਹੀਆਂ ਆਓ ਸਾਹਮਣੇ ਵੇਖਾਂਗੇ ਸਫੀ ਕਹਿੰਦੇ ਧਨੌਲੇ ਪਿੰਡ ਵਾਲਾ ਦੋ ਭਰਾ ਨੇ ਤੇ ਦੋਨੇ ਕਹਿੰਦੇ ਲਿਫਟੀ ਹੈ ਤੇ ਦੋਨੇ ਕਹਿੰਦੇ ਚੰਗੀ ਕ੍ਰਿਕਟ ਖੇਡਦੇ ਹੈ ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਸਫੀ ਧਨੌਲੇ ਵਾਲਾ ਪਹਿਲੀ ਵਾਰ ਫੇਰ ਆਓ ਬੱਲੇ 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 ਆਓ ਸਾਹਮਣੇ ਮੇਰੇ ਵੀਰੋ ਖਿਡਾਰੀ ਕਹਿੰਦੇ ਇਸਲੇ ਜਿਹੜਾ ਆਊਟ ਹੋ ਕੇ ਵਾਪਸ ਆਏ ਆਓ ਧੂਰੀ ਵਾਲਿਆ ਬੱਲੇ ਬੱਲੇ ਕਰਵਾ ਦਿੱਤੀ ਹੈ ਐਦਾਂ ਕਹਿੰਦੇ ਖੇਡ ਮੇਲਾ ਮਾਨੂਪੁਰ ਦੇ ਵਿੱਚ ਕਹਿੰਦੇ ਚੱਲਦਾ ਮੇਰੇ ਵੀਰੋ ਭਰਾ ਸਾਡਾ ਕਹਿੰਦੇ ਰੋਬਨ ਜਿਹੜਾ ਭਰਾ ਕਹਿੰਦੇ ਧਰਤੀ ਦੇ ਤਾਰਿਆਂ ਦੇ ਵਿੱਚੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਦੇ ਵਿੱਚ ਕਹਿੰਦੇ ਜਾ ਜੁੜਿਆ ਉਹ ਭਰਾ ਦੀ ਯਾਦ ਵਿੱਚ ਕਹਿੰਦੇ ਫਾਟਾ ਮੇਲਾ ਚੱਲਦਾ ਹੈ ਇਹ ਦੁਨੀਆਂ ਛੱਡ ਕੇ ਤੁਰ ਜਾਂਦੇ ਜੋ ਪਤਾ ਨੀ ਕਿੱਥੇ ਰਹਿੰਦੇ ਹੈ ਇਹ ਸਾਂਝ ਖੂਨ ਦੀ ਟੇਕ ਨਾ ਦੇਵੇ ਨੇ ਤਾਂ ਭੁਲੇਖੇ ਪੈਂਦੇ ਹੈ ਇਹ ਸੁਖੀ ਲੋਕਾਂ ਜੋ ਛੱਡ ਕੇ ਜਾਣ ਫਿਰ ਜਾਣਾ ਕਿੱਥੇ ਚਾਹੁੰਦੇ ਸੀ ਵੀ ਕੰਧਾਂ ਤੇ ਤਸਵੀਰਾਂ ਬਣ ਗਏ ਜਿਹੜੇ ਹਾਕ ਮਾਰੀ ਤੇ ਆਉਂਦੇ ਸੀ ਵੀ ਕੰਧਾਂ ਤੇ ਤਸਵੀਰਾਂ ਬਣ ਗਏ ਜਿਹੜੇ ਹਾਕ ਮਾਰੀ ਤੇ ਆਉਂਦੇ ਸੀ ਉਹ ਭਰਾ ਦੀਆਂ ਕਹਿੰਦੇ ਯਾਦਾਂ ਨੇ ਮਾਨੂਪੁਰ ਦਾ ਖੇਡ ਮੇਲਾ ਸਾਹਮਣੇ ਫਾਲ ਪੈਣੀ ਆ ਤੇ ਬੋਲ ਵੱਡੇ ਵੀਰ ਦੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹ ਹੈ ਜਸ ਕਿਰਤ ਧਾਰਨੀ ਖੇਡ ਮੈਦਾਨ ਦੇ ਵਿੱਚ ਹੈ ਲਓ ਸਾਹਮਣੇ ਕਹਿੰਦੇ ਸਿੱਖ ਸਰਦਾਰ ਖਿਡਾਰੀ ਇਸ ਵੇਲੇ ਇਹਦੇ ਤੇ ਕਹਿੰਦੇ ਚੁੱਪਾ ਕਨੇਡਾ ਵਾਲਾ ਮਾਰ ਕਰ ਰਿਹਾ ਇਹ ਖਿਡਾਰੀ ਅਤੇ ਸੁਖਵਿੰਦਰ ਸਰਪੰਚ ਮਨੈਲੀ ਪਿੰਡ ਵਾਲਾ ਕਹਿੰਦੇ ਮੇਰੇ ਮਿੱਤਰੋਂ ਮਾਰ ਕਰ ਰਿਹਾ ਆਹ ਹੁਣ ਕਹਿੰਦੇ ਸ਼ੇਰੇ ਬਾਬੇ ਵਾਲੀ ਟੀਮ ਦੱਸੇ ਕਿ ਲੀਡਰ ਦਾ ਹੈ ਆਹ ਰੁਸੀਏ ਕਿੰਨੇ ਸਕੋਰ ਬਣ ਗਏ 18 ਬਣ ਗਏ ਲਓ ਸਾਹਮਣੇ ਮੇਰੇ ਵੀਰੋ ਉਧਰਲੇ ਪਾਸੇ ਉਹ ਜਿੰਨੀ ਵੀ ਕਹਿੰਦੇ ਚੁੱਕਿਆ ਧਰਨਾੜ ਜੱਟ ਕਹਿੰਦੇ ਲਾਈਵ ਜੁੜ ਗਿਆ ਮੇਰੇ ਵੀਰੋ ਉਹ ਭਰਾ ਕਹਿੰਦਾ ਇਹ ਮੁੰਡੇ ਮਾਨੂ ਪ੍ਰਿਆ ਕੋਈ ਵੀ ਵਿਕਟ ਪ੍ਰਾਪਤ ਕਰਦਾ ਤੇ 500 ਦਿੱਤਾ ਜਾਣਾ ਹੈ ਮਨੈਲੀ ਵਾਲਾ ਮੁੰਡਾ ਉਹ ਬੱਲੇ ਬੁਲਾਓ ਸਾਹਮਣੇ ਬੱਲੇ ਬੱਲੇ ਦੱਸਿਆ ਮੁੰਡਾ ਕਰਨ ਨਿਊਜ਼ੀਲੈਂਡ ਵਾਲਾ ਕਦੇ ਬਾਲੋਂ ਪਾ ਰਿਹਾ ਖੇਡ ਮੈਦਾਨ ਦੇ
ਵਿੱਚ ਹੈ, ਇੱਕ ਨੇ ਨਿਊਜ਼ੀਲੈਂਡ ਦੇ ਵਿੱਚ, ਲੈਦਰ ਵੀ ਬਾਹਲੀ ਤਕੜੀ ਖੇਡਦਾ ਅੱਜ ਕਹਿੰਦੇ ਕਾਸਕੋ ਕਰਨ ਦੇ ਨਾਲ ਮੁੰਡਾ ਕਹਿੰਦੇ ਘਰਾਂ ਵਿੱਚ ਮੇਲਾ ਬਣਾ ਗਿਆ ਤੇ ਅੱਜ ਕਹਿੰਦੇ ਕਾਸਕੋ ਦੇ ਨਾਲ ਜਿਹੜਾ ਕਹਿੰਦੇ ਮੱਥਾ ਲੱਗਿਆ ਹੋਇਆ ਸਾਹਮਣੇ ਕਹਿੰਦੇ ਆ ਰਿਹਾ ਖੜਾ ਮਨੈਲੀ ਜਿਹੜਾ ਧਾਰਨੀ ਪਵਾਰ ਖੇਡ ਮੈਦਾਨ ਦੇ ਵਿੱਚ ਪਹਿਲੀ ਵਾਰ ਫੇਰ ਇਸ ਹੋ ਰਿਹਾ ਹੈ ਫੈਸਲੇ ਹੋ ਗਏ ਹੈ ਮਾਨੂ ਪ੍ਰਿਆ ਆਹ ਨਿਊਜ਼ੀਲੈਂਡ ਵਾਲਾ ਕਹਿੰਦੇ ਕਰਨ ਬਾਲਾ ਪਾਉਂਦਾ ਹੈ ਫਾਦਰ ਸਾਹਿਬ ਵੀ ਕਹਿੰਦੇ ਬੈਠੇ ਆ ਸਟੇਜ ਤੇ ਪੂਰਾ ਮਾਣ ਕਰਦੇ ਆ ਪੁੱਤਰ ਦੀ ਖੇਡ ਦੇ ਉੱਤੇ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਲਓ ਸਾਹਮਣੇ ਕਹਿੰਦੇ ਫਾਲ ਜਿਹੜੀ ਉਹ ਫੇਰ ਮੈਦਾਨ ਦੇ ਵਿੱਚ ਕਹਿੰਦੇ ਪੈ ਰਹੀ ਹੈ ਜੋ ਲੱਗਿਆ ਹੋਇਆ ਪੂਰਾ ਔਰ ਉਧਰਲੇ ਪਾਸੇ ਕੱਟ ਸ਼ਾਟ ਖੇਡਿਆ ਮਨੈਲੀ ਵਾਲਾ ਬੜਾ ਦਿਮਾਗ ਲਾਉਂਦਾ ਹੈ ਉਹਨੂੰ ਪਤਾ ਹੈ ਵੀ ਟਪਾਉਣ ਦਾ ਕੋਈ ਫਾਇਦਾ ਨਹੀਂ ਕੱਟ ਸ਼ਾਟ ਖੇਡਣੇ ਪੈਣਗੇ ਤੇ ਚਾਰ ਸਕੋਰ ਦੇ ਵਾਧੇ ਜਿਹੜੇ ਕਹਿੰਦੇ ਜੋਰ ਦਿੰਦੇ ਆ ਮੇਰੇ ਵੀਰੋ ਬੜਾ ਤਗੜਾ ਮੁਕਾਬਲਾ ਸਰੀਰ ਦੀ ਟੱਕਰ ਹੈ ਮਾਨੂਪੁਰ ਪਿੰਡ ਹੈ ਤੇ ਰੋਬਰ ਭਰਾ ਦੀ ਕਹਿੰਦੇ ਯਾਦ ਦੇ ਵਿੱਚ ਜਿਹੜਾ ਮੇਲਾ ਚੱਲਦਾ ਹੈ ਲਓ ਸਾਹਮਣੇ ਉਧਰਲੇ ਪਾਸੇ ਆਓ ਪੈਗੀ ਫਾਲ ਲਓ ਸਾਹਮਣੇ ਸਾਹਮਣੇ ਕਹਿੰਦੇ ਕਮਾਨ ਦੀ ਵੱਲ ਖੇਡ ਮਨਾਉਣੇ ਜਿਹੜੇ ਪੈਗੀ ਹੈ ਦੂਜੇ ਵਰਗੀਆਂ ਬਾਲਾਂ ਚੱਲਦੀਆਂ ਹੈ ਔਰ ਸਾਹਮਣੇ ਦੇਖਾਂਗੇ ਕਰਨ ਕਹਿੰਦੇ ਮੁੰਡਾ ਨਿਊਜ਼ੀਲੈਂਡ ਵਾਲਾ ਬਾਲਾਂ ਪਾ ਰਿਹਾ ਹੈ ਸਿਰੇ ਦਾ ਮੈਚ ਹੈ ਪਰਮਨ ਵਰਗੇ ਵੀਰ ਉਹਨਾਂ ਦੇ ਕਹਿੰਦੇ ਯਾਰ ਦੋਸਤ ਵੀ ਕਹਿੰਦੇ ਵੀਰ ਸਾਡੇ ਆਏ ਹੋਏ ਹੈ ਉਹਨਾਂ ਦਾ ਵੀ ਧੰਨਵਾਦ ਸੀ ਯੂ ਵਾਲੇ ਯਾਰ ਉਹ ਵੀ ਕਹਿੰਦੇ ਵਿਸ਼ੇ ਤੌਰ ਤੇ ਆਏ ਹੋਏ ਆ ਲਓ ਸਾਹਮਣੇ ਮੁੰਡਾ ਕਰਨ ਨਿਊਜ਼ੀਲੈਂਡ ਵਾਲਾ ਦੂਜੇ ਪਾਸੇ ਬੱਲੇ ਬੱਲੇ ਆਓ ਆਓ ਜਾਂਦਾ ਸੀ ਪਿੰਡ ਤੇ ਪਰ ਦੇਖਦਾ ਕਰਨਿਆ ਉਹ ਜੇ ਦੇ ਧੱਕੇ ਚੜ ਗਿਆ ਇਹਦੇ ਭਈਆਂ ਦੇ ਪਤੀਲੇ ਵਾਂਗੂ ਵਾਜਣਾ ਇਹ ਦਿੱਲੀ ਵਾਲਿਆ ਚੜ ਚੜ ਕੇ ਆਉਂਦਾ ਮਾਨੂ ਪ੍ਰਿਆ ਤੇਰਾ ਹਾਲ ਚਾਲ ਪੁੱਛਣਾ ਪਿੰਡ ਤੇ ਖੜ ਕੇ ਇਹਨੂੰ ਦੱਸਣਾ ਪੈਣਾ ਮਨੌਲੀ ਵਾਲਿਆ ਹੋ ਤਗੜਾ ਨੌਜਵਾਨਾ ਲਓ ਸਾਹਮਣੇ ਉਧਰਲੇ ਪਾਸੇ ਲਓ ਸਾਹਮਣੇ ਸਾਹਮਣੇ ਉਧਰਲੇ ਪਾਸੇ ਉਹ ਗੋਲੀ ਭਰਾ ਵੀ ਕਹਿੰਦੇ ਲਾਈਵ ਜੁੜ ਗਿਆ ਮੇਰੇ ਵੀਰੋ ਗੋਲੀ ਕਹਿੰਦੇ ਮੇਰੇ ਵੀਰੋ ਚਾਹਣ ਵਾਲਾ ਉਹ ਭਰਾ ਵੀ ਕਹਿੰਦੇ ਲਾਈਵ ਜੁੜ ਗਿਆ ਕੱਲ ਨੂੰ ਜਿਹੜਾ ਕਹਿੰਦੇ ਪੁੱਤਰ ਦਾ ਉਹ ਸ਼ਰਮ ਦੇਣਾ ਮੇਰੇ ਪੰਜਾਬੀ ਵੀਰੋ ਤੇਰਾ ਵੀ ਗੋਲੀ ਵੀਰੇ ਬਹੁਤ ਵੱਡੀ ਮੁਬਾਰਕਬਾਦ ਹੈ ਪਰਮਾਤਮਾ ਉਹ ਸਾਡੇ ਭਤੀਜੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਲਓ ਸਾਹਮਣੇ ਕਹਿੰਦੇ ਧੂਰੀ ਵਾਲਾ ਹਰ ਵਾਰ ਫੇਰ ਵਾਰ ਪਾਉਣ ਲਈ ਕਹਿੰਦੇ ਤਿਆਰ ਹੁੰਦਾ ਲਓ ਸਾਹਮਣੇ ਸਾਹਮਣੇ ਕਹਿੰਦੇ ਤੀਜੇ ਵਾਰੀ ਸ਼ੁਰੂਆਤ ਚੌਂਤੀ ਹੋ ਗਈ ਲਓ ਸਾਹਮਣੇ ਮੇਰੇ ਵੀਰੋ ਉਧਰਲੇ ਪਾਸੇ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਗਿੰਨੀ ਝੂਕੇ ਵਾਲਾ ਬਾਕੀ ਬੜਾ ਸਤਿਕਾਰਯੋਗ ਵੀਰ ਹੈ ਔਰ ਬਾਕੀ ਮੇਰੇ ਵੀਰੋ ਗਿੰਨੀ ਝੂਕੇ ਵਾਲਾ ਬੜਾ ਸਤਿਕਾਰਯੋਗ ਵੀਰ ਹੈ ਤੇ ਗਿੰਨੀ ਦੇ ਫਾਦਰ ਸਾਹਿਬ ਜਿਹੜੇ ਵਿਸ਼ੇਸ਼ ਤੌਰ ਉੱਤੇ ਕਹਿੰਦੇ ਪਹੁੰਚ ਚੁੱਕੇ ਆ ਮੇਰੇ ਵੀਰੋ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਕਿ ਭਾਈ ਭਾਈਆਂ ਦੇ ਦਰਦੀ ਹੋਮਨ ਭਾਈ ਭਾਈਆਂ ਦੀਆਂ ਥਾਵਾਂ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ ਵੀ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ ਬਹੁਤ ਵੱਡਾ ਧੰਨਵਾਦ ਹੈ ਜਿਵੇਂ ਦੇ ਕਹਿੰਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਉੱਤੇ ਪਹੁੰਚੇ ਹੋਏ ਆ ਮੇਰੇ ਵੀਰੋ ਪਾਸੇ
ਜੇ ਨਵੀਂ ਪੰਡਤ ਕਹਿੰਦੇ ਇੱਕ ਕੈਚ ਫੜਦਾ ਤੇ ਗਿਨੀ ਚੁੱਕੇ ਵਾਲਾ ਕਹਿੰਦਾ ਵੀ ਨਵੀਂ ਪੰਡਤ ਨੂੰ ਇੱਕ ਕੈਚ ਦਾ ਜਿਹੜਾ ਕਹਿੰਦੇ 1100 1100 ਦਿੱਤਾ ਜਾਣਾ ਗਿਨੀ ਚੁੱਕੇ ਵਾਲਾ ਵੀਰ ਹੈ ਵਿਸ਼ੇ ਤਾਂ ਦੇ ਧੰਨਵਾਦਾ ਕਹਿੰਦਾ ਵੀ ਜਿਹੜੇ ਬੁਲਾਇਆ ਹੋਇਆ ਉਹਨਾਂ ਨੂੰ ਹੋਰ 500 ਰੁਪਇਆ ਦਿੱਤਾ ਜਾਣਾ ਹੈ ਇੱਕ ਦੇ ਚਰਚੇ ਵਿਖਰੇ ਹੈ ਮੈਂ ਵੀ ਦੱਸਿਆ ਉਹ ਮਾਣ ਹੈ ਉਹਨੂੰ ਪਤਾ ਕਿ ਸਾਰੀ ਦਿਹਾੜੀ ਬੈਂਕਾਂ ਦੇ ਵਿੱਚ ਨਹੀਂ ਬੋਲ ਕੇ ਆਹ ਖਿਡਾਰੀਆਂ ਦਾ ਤੇ ਨਾਲ ਕਹਿੰਦੇ ਕਮੇਟੀਆਂ ਦਾ ਸਾਥ ਦੇ ਕੇ ਜਿਹੜੇ ਟੂਰਨਾਮੈਂਟ ਹੋਏ ਹੈ ਆਹ ਕਹਿੰਦੇ ਵਿਸ਼ੇ ਤੌਰ ਤੇ ਧੰਨਵਾਦ ਹੈ ਕਹਿੰਦਾ ਵੀ ਬੁਲਾਇਆ ਦਾ ਵੀ ਆਪਾਂ ਨੇ ਕਹਿ ਕਰਨਾ ਸਨਮਾਨ ਕਰਨਾ ਅੱਜ ਇਸੇ ਕੱਪ ਦੇ ਉੱਤੇ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਸਿਰੇ ਦਾ ਮੈਚ ਮੈਂ ਵੀ ਦੱਸਿਆ ਆਹ ਮੁੰਡਾ ਕਹਿੰਦੇ ਧੂਰੀ ਵਾਲਾ ਹਰਮਨ ਚੋਟੀ ਦੀਆਂ ਬਾਲਾਂ ਪਈ ਤੁਰ ਆਉਂਦਾ ਆਹ ਸਾਹਮਣੇ ਮੇਰੇ ਵੱਲੋਂ ਧੂਰੀ ਵਾਲਾ ਕਹਿੰਦੇ ਹਰਮਨ ਖੇਡ ਮੈਦਾਨ ਦੇ ਵਿੱਚ ਕਹਿੰਦੇ ਬਾਲਾਂ ਭਾ ਰਹੇ ਹੈ ਬੜਾ ਸਿਰੇ ਦਾ ਮੁਕਾਬਲਾ ਹੈ ਤੇ ਸਾਹਮਣੇ ਮੁੰਡਾ ਕਹਿੰਦੇ ਉਹ ਮਰੇਲੀ ਪਿੰਡ ਵਾਲਾ ਕਹਿੰਦੇ ਬਾਲਾਂ ਦਾ ਸਾਹਮਣਾ ਕਰਦਾ ਹੈ ਮਾਨੂਪੁਰ ਪਿੰਡ ਹੈ ਰੰਗਲੇ ਪੰਜਾਬ ਦੀ ਕਹਿੰਦੇ ਧਰਤੀ ਹੈ ਕਦੇ ਢੈਪੀ ਵਾਲਾ ਕਹਿੰਦੇ ਕੁਲਵਿੰਦਰ ਫਿੱਲਾ ਆਪਣੇ ਗੀਤ ਦੇ ਰਾਹੀਂ ਕਹਿੰਦੇ ਪੰਜਾਬ ਦੀ ਉਹ ਸਿਫਤ ਕਰਿਆ ਕਰਦਾ ਪਰ ਉਧਰਲੇ ਪਾਸੇ ਇੱਕ ਹੋਰ ਮੋੜ ਦਿੰਦਾ ਧੂਰੀ ਵਾਲੇ ਨੇ ਇੱਕ ਹੋਰ ਮੋੜ ਦਿੰਦਾ ਮੇਰੇ ਵੀਰੋ ਤੇ ਮੁੰਡਾ ਕਹਿੰਦੇ ਆਊਟ ਹੋ ਕੇ ਵਾਪਸ ਆਏ ਅੱਜ ਦੇ ਕਹਿੰਦੇ ਮਾਨੂਪੁਰ ਦੇ ਵਿੱਚ ਉਹ ਸਿਰਾ ਫਿਰਾ ਪਿਆ ਨਤੀਜਾ ਸਿਰੇ ਤੋਂ ਵੀ ਕਹਿੰਦੇ ਉੱਪਰ ਹੋਇਆ ਪਿਆ ਤੇ ਮੈਂ ਵੀ ਉਪਰਾਲੇ ਵਾਲਿਆ ਸਿਰਾ ਹੋਇਆ ਪਿਆ ਸਿਰਾ ਹੋਇਆ ਪਿਆ ਖੇਡ ਮੈਦਾਨ ਦੇ ਵਿੱਚ ਬੱਬੂ ਆ ਗਿਆ ਮੁੰਡਾ ਬੱਬੂ ਖੇਡ ਮੈਦਾਨ ਦੇ ਵਿੱਚ ਕਦੇ 400 ਚਾਰ ਹੈ ਲੈਫਟੀ ਬੱਲੇਬਾਜ਼ ਆਓ ਸੋਹਣੇ ਸੋਹਣੇ ਦੇਖਾਂਗੇ ਦੋ ਰਨਾਂ ਕਰਕੇ ਪਾਵਰ ਪਲੇਆ ਔਰ ਖੇਡ ਮੈਦਾਨ ਦੇ ਵਿੱਚ ਸਿਰ ਉਧਰਲੇ ਪਾਸੇ ਉਹ ਫੜ ਗਿਆ ਨਵੀਂ ਪੰਡਤ ਤੇ ਗਿਰੀ ਚੁੱਕਿਆ ਕਹਿੰਦਾ ਜਸਿਆ ਘਰਦੇ ਗਿਆਰਾਂ ਸਾਲ ਮੁੰਡੇ ਨੂੰ ਨਵੀਂ ਪੰਡਤ ਨੂੰ ਉਹ ਗਿਰੀ ਚੁੱਕਿਆ ਕਹਿੰਦਾ ਵੀ ਜਸਿਆ ਘਰਦੇ 1100 ਉਹ ਚਰਚੇ ਹੋਏ ਪਏ ਹੈ ਫਈ ਵਾ ਨਵੀਂ ਪੰਡਤ ਨੂੰ ਗਿਨੀ ਚੁੱਕਿਆ ਕਹਿੰਦਾ ਉਹ ਬਾਕੀ ਮੇਰੇ ਵੀਰ ਉਧਰਲੇ ਪਾਸੇ ਤਰਨੀ ਭਰਾ ਸਾਡਾ ਕਹਿੰਦਾ ਬਾਕੀ ਮੇਰੇ ਵੀਰੋ ਤਰਨੀ ਭਰਾ ਸਾਡਾ ਕਹਿੰਦਾ ਵੀ ਨਵੀਂ ਪੰਡਤ ਨੂੰ 3100 ਘਰ ਦੇ ਦੱਸਿਆ ਉਹ ਸਿਰੇ ਦਾ ਕੈਚ ਫੜ ਗਿਆ ਮੁੰਡਾ 3100 ਘਰ ਦੇ ਦੱਸਿਆ ਵੀ ਖੁੱਲੇ ਖਾਤੇ ਰੱਖੇ ਯਾਰੀਆਂ ਪਗਾਉਣ ਨੂੰ ਵੀ ਮਰੂ ਮਰੂ ਕਰਕੇ ਨੀ ਟਾਈਮ ਲੰਘਦੇ ਚਰਚੇ ਕਦੇ ਹੁੰਦੇ ਆ ਪਹਿਲਾਂ ਸਿਰੇ ਦਾ ਡੈਰੀ ਉਪਰਾਲੇ ਵਾਲਾ ਹੁਣ ਤਗੜਾ ਹੋਇਆ ਹੁਣ ਤਗੜਾ ਹੋਣਾ ਪੈਣਾ ਲੈ ਗਈ ਤਰਨੀ ਉਹ ਇੱਥੇ ਪਹਿਲਾਂ ਤੇ ਜਿਹੜੇ ਦੋ ਉਹ ਬਾਹਰ ਕਰਨਾ ਗੀਤੇ ਦੇ ਵਿੱਚੋਂ ਆਓ ਬਾਕੀ ਤਰਨੀ ਕਹਿੰਦਾ ਬਰਾੜਿਆਂ ਨੂੰ ਵੀ ਦੇ ਦੇ 500 ਵੀ ਚੱਕਰੇ ਨਾ ਮੈਂ ਅੱਜ ਤੇ ਰਸ਼ ਪਾ ਰਿਹਾ ਅੱਜ ਤੇ ਰਸ਼ ਪਾ ਰਿਹਾ ਗੇ ਚਰਚੇ ਵਿਖਰੇ ਹੈ ਖੇਡ ਮੈਦਾਨ ਦੇ ਵਿੱਚ ਹੈ ਆਓ ਸਾਹਮਣੇ ਕਦੇ ਪਹਿਲੀ ਵਾਰ ਫੇਰ ਬੱਲੇ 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 ਆਓ ਸਾਹਮਣੇ ਇੱਕ ਰਾਂ ਜਿਹੜਾ ਖੇਡ ਮੈਦਾਨ ਦੇ ਵਿੱਚ ਕਦੇ ਹੋਣਾ ਹੈ ਉਹ ਫਿਰ ਸਮਾਪਤ ਹੈ ਤਿੰਨ ਓਵਰ ਸਮਾਪਤ ਹੈ ਔਰ ਮੇਰੀ ਰਸੀ ਕਿੰਨੀ ਬਣ ਗਈ ਹੈ 42 ਬਣ ਗਿਆ 3 ਓਵਰ 42 ਲੈ ਵੀ ਤਰਨੀ ਓਏ ਹੋਰ ਦੱਸ ਕਿਵੇਂ ਓਵਰ ਪਾਉਣਾ ਹੋ ਗਿਆ ਤਾਂ ਲੱਗਦਾ ਕਰਨਾ ਹੈ ਜਾਂ ਫਿਰ ਹੋਰ ਵੀ ਓਵਰ ਪਾਉਣਾ ਹੈ ਦੱਸ ਫਿਰ ਕਿਹੜਾ ਬੇਟਾ ਤੇ ਕਿੰਨੇ ਰੁਪਏ ਲਾਉਣੇ ਹੈ ਤਰਨੀ ਮਾਨ ਕਰਦਾ ਹੈ ਖੇਡ ਮੈਦਾਨ ਦੇ ਵਿੱਚ ਬੁਲਾਉਂਦਾ ਕਿਸੇ ਨੂੰ ਕਿੰਨੇ ਰੁਪਏ ਹਾਏ ਉਹ ਮੇਰਾ ਰੁਪਾ ਹੈ ਉਹ ਇੱਕ ਬੇਟਾ ਦਾ ਕਿਹੜੇ 1100 ਦਿੱਤਾ ਜਾਣਾ ਛੱਕੇ ਦਾ 1100 ਕਿੰਨੇ ਲਾਉਣਾ ਹੈ ਜੇ ਦੋ ਲਗਾਤਾਰ 3 ਛੱਕੇ ਮਾਰਨਾ ਹੈ ਫਿਰ ਦੱਸ ਰਿਹਾ ਕੀ ਤਰਨੀ ਕਿੰਨੇ ਰੁਪਏ ਲਾਉਣੇ ਆ ਜਾਣਾ ਹੈ 1100 ਲਗਾਤਾਰ 3 ਛੱਕਿਆਂ ਦਾ ਲਗਾਤਾਰ 3 ਛੱਕਿਆਂ ਦਾ 1100 ਦਿੱਤਾ ਜਾਣਾ ਹੈ ਤਰਨੀ ਸਾਡਾ ਹੈ
ਆਹ ਕਦੇ ਚਰਨੇ ਵੱਖਰੇ ਆ ਚਰਚੇ ਕਦੇ ਦੂਰ ਦਰਾਜੇ ਹੁੰਦੇ ਆ ਪਰ ਵਾਈਡ ਬਾਲ ਦੇ ਜਿਹੜੇ ਕਦੇ ਫੈਸਲੇ ਨਾਮਲਜੀ ਦੇ ਕਹਿੰਦੇ ਫਲਕਾਰੀ ਨੇ ਕਰ ਦਿੱਤੇ ਆ ਕਦੇ ਢੈਪੀ ਵਾਲਾ ਕੁਲਵਿੰਦਰ ਫਿੱਲਾ ਕਹਿੰਦੇ ਗੱਲਾਂ ਕਰਦਾ ਹੁੰਦਾ ਹੈ ਵੀ ਮੈਂ ਜਦ ਦੁਨੀਆਂ ਤੋਂ ਜਾਵਾਂ ਉਹਨੂੰ ਫੇਰ ਦੁਬਾਰਾ ਆਵਾਂ ਮੇਰਾ ਦੇਸ਼ ਹੋਵੇ ਪੰਜਾਬ ਵੀ ਮੇਰਾ ਦੇਸ਼ ਹੋਵੇ ਪੰਜਾਬ ਇਹ ਰੰਗਲੇ ਪੰਜਾਬ ਦੀ ਕਦੇ ਧਰਤੀ ਹੈ ਬਾਕੀ ਮੇਰੇ ਵੀਰੋ ਔਰ ਸਾਹਮਣੇ ਫਾਲ ਪਾਉਣ ਲਈ ਮੁੰਡਾ ਫੇਰ ਇਸ ਨੇ ਅਮਰਾਲੇ ਵਾਲਿਆ ਤਿਆਰ ਵਰ ਤਿਆਰ ਹੈ ਸਾਹਮਣੇ ਕਹਿੰਦੇ ਤਿਆਰ ਵਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਨਾਇਰ ਕੋਲ ਰੁਕੇ ਨੇ ਫੇਰ ਉਹ ਤਿਆਰ ਵਰ ਤਿਆਰ ਹੈ ਮੈਚ ਚੋਟੀ ਦਾ ਚਾਲਾ ਹੋਇਆ ਘਰ ਦੇ ਨਾਲ ਟੱਕਰ ਹੋ ਗਈ ਹੈ ਉਹ ਲਗਾਤਾਰ ਤੇ ਨਹੀਂ ਛੱਕੇ ਉਹ ਰੁਪਈਆ ਕਹਿੰਦੇ 1100 ਦਿੱਤਾ ਜਾਣਾ ਹੈ ਉਹ ਤਰਨੀ ਵੀਰ ਸਾਡਾ ਇਹ ਮਾਣ ਕਰਦਾ ਹੈ ਅੱਜ ਵੀ ਵੱਡੇ ਬੁਲਾਰਿਆਂ ਦੇ ਵੀ ਕਹਿੰਦੇ ਮੇਰੇ ਮਿੱਤਰ ਜਿਹੜੇ ਮਾਣ ਕਰ ਰਹੇ ਹੈ ਵੱਡੇ ਕਹਿੰਦੇ ਸਨਮਾਨ ਹੋਇਆ ਤਰਨੀ ਵੇਖਾ ਆਹ ਬੈਠਾ ਕਹਿੰਦੇ ਮੈਂ ਜਿਹਦੇ ਉੱਤੇ ਤੇ ਕਹਿੰਦੇ ਧੱਕ ਰਿਹਾ ਮੈਂ ਜਿਹਨੂੰ ਆਹ ਸਵਾਲ ਵੱਖਰਾ ਹੈ ਮੈਂ ਵੀ ਦੱਸਿਆ ਉਹ ਪਹਿਲੀ ਵਾਰ ਫੇਰ ਬੱਲੇ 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 ਖੇਡ ਦੇ ਮੈਦਾਨ ਦੇ ਵਿੱਚ ਵੱਡਾ ਮੇਲਾ ਚੱਲਦਾ ਸਾਹਮਣੇ ਦੂਜਾ ਛੱਕਾ ਬੱਲੇ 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 ਆਓ ਸਿਰੇ ਦੀ ਪੈ ਗਈ ਇੱਧਰ ਰਾਵਣ ਵੀਰ ਹੈ ਜਿਹੜਾ ਭਰਾ ਕਹਿੰਦੇ ਪਿਛਲੇ ਸਾਲ ਜਿਹੜਾ ਕਹਿੰਦੇ ਮੇਰੇ ਮਿੱਤਰੋ ਸਰੀਰੀ ਵਿਛੋੜਾ ਲੈ ਗਿਆ ਹੈ ਔਰ ਇਸ ਧਰਤੀ ਨੂੰ ਇਸ ਦੁਨੀਆਂ ਨੂੰ ਕਹਿੰਦੇ ਅਲਵਿਦਾ ਕਹਿ ਗਿਆ ਹੈ ਉਹਨਾਂ ਦੇ ਚਾਚਾ ਜੀ ਸਾਡੇ ਦਰਮਿਆਨ ਜਿਹੜੇ ਕਹਿੰਦੇ ਪਹੁੰਚ ਚੁੱਕੇ ਹੈ ਔਰ ਅੱਜ ਕਹਿੰਦੇ ਆਪਣੇ ਭਤੀਜੇ ਦੀ ਜਾਨ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਜਿਹੜੇ ਕਹਿੰਦੇ ਪਹੁੰਚੇ ਹੋਏ ਆ ਧੰਨਵਾਦ ਕਰ ਰਹੇ ਨੇ ਵੀ ਦੱਸਿਆ ਬਹੁਤ ਬੜਾ ਧੰਨਵਾਦ ਕਰ ਰਹੇ ਹੈ ਕਿ ਮੋਹਾਂ ਲਈ ਜ਼ਿੰਦਗੀ ਜਾਣ ਲਈ ਕਹਿ ਗਏ ਰੱਬ ਕੀ ਮੈਂ ਆਖ ਦਿੱਤਾ ਰੱਬ ਪੜ ਪੈ ਗਏ ਵੀ ਮਗਰ ਮਰਨੇ ਨੇ ਮਗਰੋ ਲੋਕੀ ਪਾਉਣੇ ਨੇ ਕਹਾਣੀਆਂ ਬੀਬੀ ਮਹਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ ਮਹਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ ਚਾਚਾ ਜੀ ਅਹਿਆ ਨਹੀਂ ਦੱਸੇਗੀ ਧੰਨਵਾਦ ਹੈ ਬਹੁਤ ਵੱਡਾ ਧੰਨਵਾਦ ਹੈ ਬਾਕੀ ਰੋਬਰਟ ਨੇ ਕਹਿੰਦੇ ਚਾਚਾ ਜੀ ਪਹੁੰਚੇ ਹੋਏ ਹੈ ਪਰ ਨਿਊਜ਼ੀਲੈਂਡ ਵਾਲਾ ਕਰਨ ਵਾਲਾ ਪਾਉਂਦਾ ਹੈ ਪਰ ਉੱਧਰ ਨੇ ਰਸ ਸਾਹਮਣੇ ਮੈਨੂੰ ਲੱਗਦਾ ਵੀ ਇਹ ਪੰਡਤ ਆ ਵੀ ਹਰ ਜੋ ਪਾਸੇ ਪੰਡਤ ਆਇਆ ਹੋਇਆ ਵੀ ਹਰ ਜੋ ਪਾਸੇ ਪੰਡਤ ਆਇਆ ਹੋਇਆ ਕਿੰਨੀ ਜੁਕੇ ਵਾਲਾ ਕਹਿੰਦਾ ਵੀ 1100 ਮੇਰਾ ਕਰਦੇ ਦੱਸਿਆ ਉਹ 1100 ਮੇਰਾ ਕਰਦੇ ਨਵੀਂ ਨੂੰ ਉਹ ਨਜ਼ਾਰਾ ਆਈ ਜਾਂਦਾ ਨਜ਼ਾਰਾ ਚਾਈ ਜਾਂਦਾ ਮੇਲਾ ਕਹਿੰਦੇ ਮਨ ਉੱਪਰ ਚੱਲਦਾ ਤੇ ਸਿੰਘ ਕੁੰਡੀਆਂ ਦੇ ਜਿਹੜੇ ਕਹਿੰਦੇ ਫਸੇ ਹੋਇਆ ਉਹ ਸਾਹਮਣੇ ਵੱਡਾ ਫੇਰ ਕਾਰ ਪੌਂਦਰੀ ਨਿਊਜ਼ੀਲੈਂਡ ਵਾਲਾ ਕਹਿੰਦੇ ਕਾਰਨ ਜਿਹੜਾ ਕਹਿੰਦੇ ਤਿਆਰ ਹੋ ਤਿਆਰ ਹੈ ਉਹ ਸਾਹਮਣੇ ਕਹਿੰਦੇ ਤਿਆਰ ਹੋ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਗਈ ਬਾਲ ਪਾਲੀ ਵੱਡਾ ਫੇਰ ਅੱਗੇ ਵੱਲਣਾ ਤਾਂ ਹੋਇਆ ਦੂਜੇ ਪਾਸੇ ਆਹ ਇਸ ਵੇਲੇ ਹੈ ਇੱਕ ਨਾਲ ਹੋ ਜਾ ਫਿਰ ਨਹੀਂ ਇਹ ਗੱਲ ਕਹਿੰਦੇ ਸਮੇਂ ਦੀ ਹੋਈ ਹੈ ਔਰ ਨਾਰੀਅਲ ਗੁਰੂ ਕਹਿੰਦੇ ਫੇਰ ਬਾਲ ਪਾਲੀ ਕਹਿੰਦੇ ਤਿਆਰ ਹੋ ਤਿਆਰ ਹੈ ਮੈਚ ਚੋਟੀ ਦਾ ਚੱਲਦਾ ਹੋਇਆ ਵੀ ਸਾਰੇ ਭੁੱਖੇ ਨੇ ਪਿਆਏ ਵੀ
ਕਦੇ ਚੌੜੀਆਂ ਮੇਰੇ ਮਿੱਤਰ ਖੇਡ ਮੈਦਾਨ ਦੇ ਵਿੱਚ ਹੈ, ਮੈਚ ਸੇਵ ਹੈ ਕਿ ਸ਼ਾਮਾ ਤੈਅ ਹੋ ਰਹੀ ਹੈਗੀਆਂ ਕਿ ਉਹ ਮਿਲਦੀਆਂ ਵਧਾਈਆਂ ਕਹਿਣ ਟੀਮਾਂ ਦੇ ਪ੍ਰੇਅਰ ਆਪਾਂ ਲਾਉਣੀ ਨੀ ਉਹ ਫੇਰ ਕਿ ਦਿਨ ਜਿੱਤ ਵਾਲੇ ਝੰਡੇ ਆਪਾਂ ਖੱਗ ਮਿੱਤਰ ਵੀ ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ ਲੋਕੀ ਕੰਮ ਧੰਦਾ ਬੈਠੇ ਸਾਰਾ ਹੈ ਆਓ ਛੱਡ ਮਿੱਤਰੋ ਆਓ ਸਾਹਮਣੇ ਕਹਿੰਦੇ ਚੋਟੀ ਦੀ ਵਾਰ ਭਈ ਓਵਰ ਚਾਰ ਸਮਾਪਤ ਹੋਏ ਹੈ ਆਓ ਸਾਹਮਣੇ ਮੇਰੇ ਕੋਲ ਚਾਰ ਓਵਰ ਤੋਂ ਬਾਅਦ ਰੂਪਾ ਹੇੜੀ ਵਾਲਾ ਉਹ ਲੈਵਲ ਭਰਾ ਦੱਸੇਗਾ ਵੀ ਚਾਰ ਓਵਰ ਦੇ ਕਿੰਨੇ ਬਣ ਗਏ ਹੈ ਬਾਕੀ ਮੇਰੇ ਵੀਰੋ ਚਾਰ ਓਵਰ ਦੀ ਖੇਡ ਜਿਹੜੀ ਕਹਿੰਦੇ ਸਮਾਪਤ ਹੈ ਨਿਊਜ਼ੀਲੈਂਡ ਵਾਲਾ ਕਹਿੰਦੇ ਕਰਨ ਆਇਆ ਹੋਇਆ ਹੈ ਵੀ ਉਹ ਭਿੱਜੀ ਅੱਖਾਂ ਨਾਲ ਅਰਬ ਦਾ ਕਹਿ ਗਿਆ ਨੀ ਤੜਕੇ ਤੜਕੇ ਰਾਹ ਦਿੱਲੀ ਦੇ ਪੈ ਗਿਆ ਨੀ ਵੀ ਦਿਨ ਚੜਿਆ ਸਾ ਚੰਦਰਾ ਸਾਡੇ ਰੱਖ ਦੇ ਵੀ ਛੋੜੇ ਪਾ ਕੇ ਦਿਲ ਕਰਦਾ ਸੋਹਣੇ ਸੱਜਣਾ ਨੂੰ ਵੀ ਰੋਕਲਾ ਏਅਰਪੋਰਟ ਤੇ ਜਾ ਕੇ ਵੀ ਦਿਲ ਕਰਦਾ ਸੋਹਣਿਆ ਸੱਜਣਾ ਨੂੰ ਵੀ ਰੋਕਲਾ ਏਅਰਪੋਰਟ ਤੇ ਜਾ ਕੇ ਆਓ ਦੱਸੀਏ ਜੀ ਚਾਰ ਕਿੰਨੇ ਬਣ ਗਏ ਹੈ ਉਧਰ ਰਹੀ ਹੈ ਵੱਡੀ ਮੁਬਾਰਕਬਾਦ ਹੈ ਹਨੂਮਾਨ ਸਨੀ ਤੇਰੀ ਜਾਨ ਯਾਰਾ ਬੱਬੂ ਨੇ ਕਰਨਾ ਲੈਵੀ ਦੱਸਿਆ ਰਾਬੇ ਜਾਣਦਾ ਜਾਂ ਫਿਰ ਤਰਨੀ ਜਾਣਦਾ ਵੀ ਹੋਣਾ ਤੇ ਹੋਣਾ ਕੀ ਫਿਰ ਗੱਗੀ ਜਾਣਦਾ ਹੈ ਬਾਕੀ ਜਿਹੜੇ ਮੰਜੇ ਦੇ ਕਹਿੰਦੇ ਤਰਨੀ ਬੈਠਾ ਰਹਾ ਹੈ ਤੇ ਮੰਜਾ ਆਪ ਬਹਿ ਗਿਆ ਉਹ ਮੇਰੇ ਵੀਰੋ ਚਰਚੇ ਹੁੰਦੇ ਹੈ ਲਓ ਸਾਹਮਣੇ ਮੁੰਡਾ ਫੇਰ ਜਿਹੜਾ ਕਹਿੰਦੇ ਫਾਲ ਪਾਉਣ ਲਈ ਇਸ ਲਈ ਕਹਿੰਦੇ ਤਿਆਰ ਵਰਤਿਆਰ ਹੈ ਅਗਲੀ ਵਾਰ ਫੇਰ
ਉਧਰਲੇ ਪਾਸੇ ਕਦੇ ਭਰਾ ਸਾਡਾ ਜੁਨੀ ਲਾਈਵ ਜੁੜਿਆ ਹੋਇਆ, ਕਦੇ ਯੂਕੇ ਵਾਲਾ ਆਹ ਯੂਨਾਈਟਡ ਕਿੰਗਡਮ ਵਾਲਾ, ਕਦੇ ਭਰਾ ਸਾਡਾ ਆਹ ਜੁਨੀ ਕਦੇ ਲਾਈਵ ਜੁੜਿਆ ਹੋਇਆ ਹੈ। ਭਰਾ ਦਾ ਕਦੇ ਬਹੁਤ ਵੱਡਾ ਕਦੇ ਧੰਨਵਾਦ ਹੈ, ਯਾਰ ਹੈ ਕਦੇ ਯਾਰਾਂ ਦਾ ਮੇਰੇ ਵੀ ਧਰਨਾ ਹੱਟ ਬੰਦਾ ਹੈ, ਜਿੱਥੇ ਖੜ ਜੇ ਫਿਰ ਪਹਾੜ ਬਣ ਜਾਂਦਾ ਹੈ। ਬਹੁਤ ਵੱਡਾ ਧੰਨਵਾਦ ਆਓ ਸਾਹਮਣੇ ਮੇਰੀ ਵੀਡੀਓ ਪੈਂਦੀ ਬਾਲ ਔਰ ਉਧਰਲੇ ਪਾਸੇ ਫੇਰ ਬੈਟ ਬਾਲ ਦੇ ਜਿਹੜੇ ਕਦੇ ਇਸ਼ਾਰੇ ਸੀਜੂ ਵਾਲੇ ਯਾਰ ਆਏ ਹੋਏ ਆ। ਲੈਣੀ ਪੰਬਿਆ ਉਹ ਜਦ ਕੈਚ ਕਰਨਾ ਨੇ ਕਦੇ ਕੀ ਸੋ ਦਿੱਤਾ ਜਾਣਾ ਹੋਇਆ, ਤੇ ਕਦੇ ਦੋਨੇ ਤਿੰਨੇ ਚਾਰੇ ਬਣਾਉਣ ਲਈ ਕੀ ਸੋ ਦਿੱਤਾ ਜਾਣਾ, ਚਰਨੇ ਕਦੇ ਵੱਖਰੇ ਆ। ਬਾਕੀ ਸੀਜੂ ਵਾਲੇ ਯਾਰ ਆਏ ਹੋਇਆ ਹੋਇਆ ਵੀ ਟਾਰ ਹੋਵੇ ਕੱਢਣੀ ਤੇ ਚਿੱਟੇ ਕੁੜਤੇ ਪਜਾਮੇ ਅਸੀਂ ਪਾ ਲੈਣੇ ਆ। ਸੀਜੂ ਵਾਲੇ ਕਦੇ ਭਰਾਏ ਹੋਏ ਯਾਰ ਨਹੀਂ, ਇਹ ਤੇ ਬਰਾਲੇ ਵਾਲਿਆ ਭਰਾ ਆਏ ਹੋਏ ਆ, ਇਹ ਤੇ ਭਰਾਏ ਆਏ ਹੋਏ ਆ। ਪਰ ਫੈਸਲੇ ਜਿਹੜੇ ਕਦੇ ਫਾਈਟ ਵਾਲੇ ਹੋ ਗਏ ਆ ਖੇਡ ਦੇ ਮੈਦਾਨ ਦੇ ਵਿੱਚ, ਹੋਏ ਧੂਰੀ ਵਾਲਿਆ ਸਮਝਾ ਦੇ ਉਹ ਜਿਹੜੇ ਪਹਿਲੇ ਪੂਲ ਵਾਲੇ ਦਿਨ ਜਦੋਂ ਕਦੇ ਖੇਡਿਆ ਘਰ ਤੋਂ ਘਰ ਕਦੇ ਦੋ ਵਿੱਚ ਵਿੱਚ ਦਸ ਘਰਾਂ ਫੜੇ ਆ, ਅੱਜ ਵੀ ਕਦੇ ਪਹਿਲੀ ਤੇ ਪਹਿਲਾਂ ਫੜਿਆ ਤੇ ਹੋਰ ਮੌਕਾ ਮਿਲਿਆ। ਉਹ ਕਾਲੀਆਂ ਤਾਂ ਕਹਿੰਦੇ ਵੀ ਸਹੀ ਬਾਲਾਂ ਪਾ ਦੇ ਵੀ ਮੈਚ ਫੇਰ ਜਿੱਤ ਹੋਣਾ ਹੈ, ਤੇ ਚੌਥੀ ਕਦੇ ਵੱਖਰੇ ਹੋਣੇ ਆ। ਆਹ ਸਾਰੇ ਖੇਡ ਮੈਦਾਨ ਦੇ ਵਿੱਚ ਬਾਲ ਪਾਉਣੀ ਹੈਪੀ ਮੈਂ ਵੀ ਦੱਸੇ ਵੀ ਕਿਹੜਾ ਪਿਆਰ ਹੋਰ ਧਿਆਨ ਹੈ। ਆਓ ਸਾਹਮਣੇ ਕਦੇ ਬਾਲ ਪੈ ਰਹੀ ਹੈ ਉਧਰਲੇ ਪਾਸੇ, ਆਓ ਬਾਲ ਫੇਰ ਵਾਈਡ ਪੁੱਛਦਾ ਹੈ, ਚਾਹੁੰਦਾ ਕੀ ਆ ਮਰਾਲੇ ਵਾਲਿਆ ਪਾਸੇ ਨੂੰ ਜਾਂਦਾ ਹੈ। ਉਹ ਮੈਨੂੰ ਲੱਗਦਾ ਇਹਨੂੰ ਛਿੰਟੀ ਦਿਖ ਗਿਆ, ਛਿੰਟੀ ਦਿਖ ਗਿਆ, ਮੈਨੂੰ ਲੱਗਦਾ ਛਿੰਟੀ ਨੇ ਪਾ ਲਿਆ ਗਲਾਸ ਦੇ ਵਿੱਚ ਗੂਦਕ ਦੀਆ। ਆਓ ਵੇਖ ਲੈ ਛਿੰਟੀ ਨੇ, ਆਓ ਕਹਿੰਦੇ ਮੇਰੇ ਵੀਰੋ ਨਿਚੋੜ ਤਾਂ ਨਿੰਬੂ ਗਲਾਸ ਦੇ ਵਿੱਚ, ਤੇ ਜੇ ਹੁਣ ਵਾਈਟ ਪਾ ਗਈ ਆਓ ਕੈਚਰ ਵੀ ਨੇੜੇ ਆ ਗਿਆ ਹੈ, ਆ ਅਰਸ਼ ਨੇ ਵੀ ਨੇੜੇ ਜਾਣਾ ਹੈ। ਬਾਕੀ ਮੇਰੇ ਵੀਰੋ ਉਧਰਲੇ ਪਾਸੇ ਆਓ, ਛਿੰਟੀ ਨੇ ਵੀ ਕਹਿੰਦੇ ਪੈਰ ਪੱਟ ਲਿਆ, ਪਰ ਹੈਪੀ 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 ਜਿਹੜਾ ਕਦੇ ਪਾਣੀ ਪਿਆਇਆ ਤੇ ਵੇਖ ਲਾ ਵੀ ਚਰਚੇ ਹੋ ਗਏ ਆ। ਪਰ ਸਾਹਮਣੇ ਕਦੇ ਪੱਪੂ ਫੇਰ ਖੇਡ ਮੈਦਾਨ ਦੇ ਵਿੱਚ ਇਸਲੇ ਕਹਿੰਦੇ ਤਿਆਰ ਵਰਤਿਆ ਰਿਹਾ ਹੈ ਵੀ ਜਿੱਦਬਾਜ਼ੀ ਵਿੱਚ ਛੰਡੇ ਤਖ਼ਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤੇ ਮਿਰਜੇ ਮਾਰੇ ਜਾਂਦੇ ਨੇ, ਫਿਰ ਫਾੜੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਫਿਰ ਤੁੜਕਾ ਤੁੜਕਾ ਕਰਕੇ ਆ ਗੁੱਡੀ ਚੜਦੀ ਹੁੰਦੀ ਹੈ, ਤੁੜਕਾ ਤੜਕਾ ਕਰਕੇ ਵੀ ਗੁੱਡੀ ਚੜਦੀ ਹੁੰਦੀ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਬਾਲ, ਆਹ ਵਾਹ ਇਸ ਵੇਲੇ ਐਡੀ ਦੀਆਂ ਬਾਲਾਂ ਤੇ ਕਿਤੇ ਚੋਟੀ ਚੋਟੀ ਦੀਆਂ ਬਾਲਾਂ ਪੈ ਰਹੀਆਂ ਖੇਡ ਮੈਦਾਨ ਦੇ ਵਿੱਚ। ਜੇ ਕਿਤੇ ਜੇ ਪ੍ਰਬੰਧਕ ਕਮੇਟੀ ਦੀ ਟੀਮ ਜਿੱਤਗੀ ਮੈਂ ਵੀ ਦੱਸਿਆ ਕਹਿੰਦੇ ਖੁਸ਼ ਕਰਕੇ ਤੋਰਨਾ ਵੀ ਰਸ਼ ਪਾ ਲਿਆਗੇ, ਆਹ ਚਰਚੇ ਕਰਵਾ ਲਿਆਗੇ। ਬਾਕੀ ਮੇਰੇ ਵੀਰੋ ਕਿੰਨੀ ਚੁੱਕਿਆ ਗੱਲ ਵੀ ਦੱਸਿਆ, ਘਬਰਾ ਰੱਜ ਤੇ ਰਸ਼ ਪਾ ਲਿਆਗੇ। ਬਾਕੀ ਮੇਰੇ ਵੀ ਤਰਨੀ ਕਹਿੰਦਾ ਵੀ ਘਬਰਾ ਨਾ ਬਰਾਲੇ ਵਾਲਿਆ ਰਸ਼ ਪਾ ਲਿਆਗੇ। ਆਓ ਸਾਹਮਣੇ ਕਦੇ ਥਾਲ ਜਿਹੜੀ ਕਦੇ ਫਿਰ ਪੈ ਰਹੀ ਹੈ ਪਰ ਉਧਰਲੇ ਪਾਸੇ ਜਿਹੜੇ ਕਦੇ ਫੈਸਲੇ ਹੋ ਗਏ ਹੈ। ਆਓ ਸਾਹਮਣੇ ਹੈਪੀ ਕਦੇ ਫੇਰ ਮਾਨੂਪੁਰੀਆ ਕਹਿੰਦੇ ਤਿਆਰ ਵਰਤਿਆ ਹੈ ਮੇਲਾ ਸਿਰੇ ਦਾ ਹੈ। ਆਓ ਸਾਹਮਣੇ ਕਦੇ ਮਨਾਲੀ ਵਾਲਾ ਬੰਦਾ ਹੈ ਬਾਲਾਂ ਦਾ ਕਦੇ ਸਾਹਮਣਾ ਕਰਦਾ ਹੈ ਪਰ ਪੈਂਦੀ ਸੀ ਬਾਲ ਉਧਰਲੇ ਪਾਸੇ। ਆਓ ਹੈਪੀ ਨੇ ਕਹਿੰਦੇ
ਚੋਟੀ ਦਾ ਚੱਲਦਾ ਹੋਇਆ ਟੱਕਰ ਸਹੇਰੀ ਹੈ ਆਹ ਇੱਕ ਬਾਅਦ ਫਿਰ ਕਿਤੇ ਫਾਈਨਲ ਖੇਡਿਆ ਜਾਣਾ ਹੈ ਫਿਰ ਕਿਤੇ ਫਾਈਨਲ ਖੇਡਿਆ ਜਾਣਾ ਹੈ ਵਾਕੇ ਮੇਰੇ ਵੀ ਉਸ ਤੋਂ ਬਾਅਦ ਜਿਹੜਾ ਸੁਪਰ ਡੁਪਰ ਕਹਿੰਦੇ ਫਾਈਨਲ ਖੇਡਿਆ ਜਾਣਾ ਹੈ ਉਧਰਲੇ ਪਾਸੇ ਆਹ ਗਿੱਡੀ ਕਹਿੰਦੇ ਜੋਗੇ ਵਾਲਾ ਭਰਾ ਕਹਿੰਦੇ ਲਾਈਵ ਜੁੜਿਆ ਹੋਇਆ ਮੇਰੇ ਵੀਰ ਬਹੁਤ ਵੱਡਾ ਧੰਨਵਾਦ ਬੜਾ ਕਹਿੰਦੇ ਸਰਕਾਰ ਨੂੰ ਵੀਰਾ ਹੈ ਸਾਹਮਣੇ ਬਾਲ ਪਾਉਣ ਲਈ ਫਿਰ ਵੱਡਾ ਜਿਹੜਾ ਕਹਿੰਦੇ ਉਸਲੇ ਹੈਪੀ ਤਿਆਰ ਵਰ ਤਿਆਰ ਹੈ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਹੈਪੀ ਦੀਆਂ ਬਾਲਾਂ ਭੇਜੀਆਂ ਹੈ ਔਰ ਦੂਜੇ ਪਾਸੇ ਆਓ ਵਾਹ ਬਾਜਵਾਨਾ ਆਓ ਸਾਹਮਣੇ ਸਾਹਮਣੇ ਕਿਹੜੇ ਕਰੋ ਰਵਾਨਾ ਦੀ ਟੀਮ ਦੇ ਸਿੰਘ ਦੇ ਲਾਡੀ ਓਏ ਖਿਲਾੜੀ ਫੇਰ ਬਾਲ ਪਾਲੀ ਤਿਆਰ ਦੂਜੇ ਪਾਸੇ ਬੱਲੇ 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 ਇਹ ਹੈਪੀ ਹੈ ਬਾਈ ਦਾ ਭਾਵੇ ਪਾਉਂਦਾ ਪਰ ਸ਼ਿਕਾਰੀ ਖਾਂਦਾ ਹੈ ਬਾਈ ਦਾ ਭਾਵੇ 12-13 ਭਰਾ ਦੇਵੇ ਪਰ ਸ਼ਿਕਾਰੀ ਖਾਂਦਾ ਹੈ ਬਾਕੀ ਬਾਕੀ ਕਿਹੜੇ ਸ਼ਿਕਾਰੀ ਖਾਂਦਾ ਹੈ ਇੱਧਰ ਮੈਨੂੰ ਲੱਗਦਾ ਉਹ 2 ਦਾ ਫੋਨ ਆਉਂਦਾ 2 ਦਾ ਮੈਨੂੰ ਲੱਗਦਾ ਵੀ 1 ਵੀ ਹੋਣਾ ਫਿਰ 3 ਵੀ ਹੋਣਾ ਫਿਰ ਹੋਰ ਵੀ ਹੋਣਾ ਹੈ ਪੂਰੇ 10 ਤੱਕ ਹੈ ਪੂਰੇ 10 ਤੱਕ ਹੈ ਉਹ ਗੱਲਾਂ ਹੁੰਦੀਆਂ ਬਾਕੀ ਮੇਰੇ ਵੀਰ ਕਿੰਨੇ ਬਣ ਗਏ ਰੂਪਰ ਹੀੜੀ ਵਾਲਾ ਵੱਡਾ ਭਰਾ ਦੱਸੇਗਾ ਵੀ 5 ਓਵਰ ਤੋਂ ਬਾਅਦ ਵੀ ਕਿੰਨੇ ਸਕੋਰ ਜਿਹੜੇ ਕਦੇ ਫੜ ਚੁੱਕੇ ਹੈ ਆਹ ਦੱਸੇ ਦਾ ਮੇਲਾ ਹੈ ਰੋਬਨ ਭਰਾ ਦੀਆਂ ਕਹਿੰਦੇ ਯਾਦਾਂ ਨੇ ਇਸੇ ਖੇਡ ਮੇਲੇ ਦੇ ਨਾਲ ਮੇਰੇ ਵੀਰੋ ਮੈਂ ਵੀ ਵੱਡੇ ਭਰਾ ਦੱਸੀ 5 ਓਵਰ ਦੇ 58 ਬਣ ਗਏ ਔਰ ਰੋਬਨ ਪ੍ਰੀਤ ਦੀ ਯਾਦ ਦੇ ਵਿੱਚ ਮੇਲਾ ਮੈਂ ਉਹਦੇ ਚਾਚਾ ਜੀ ਸਾਡੇ ਦਰਮਿਆਨ ਜਿਹੜੇ ਆਏ ਹੋਏ ਹੈ ਨਵੀਂ ਖੜਾ ਸ਼ਾਮਾਂ ਦੇ ਵਿੱਚ ਆਹ ਦੇਖਣਾ ਕਹਿੰਦਾ ਵੀ ਕਬੱਡੀ ਵਾਲੀ ਕੰਮ ਲੋਟਾ ਕਹਿੰਦਾ ਬਈ ਉਹ ਦੁਕਾਨਦਾਰੀ ਵਾਲਾ ਕੰਮ ਲੋਟਾ ਇੱਥੇ ਦੇ ਭਾਗੀ ਫਿਰਦੇ ਆ ਇੱਥੇ ਦੇ ਮੁੜਕੋ ਮੁੜਕੀ ਹੋਈ ਫਿਰਦੇ ਆ ਹੀ ਰਾਹ ਕਹਿੰਦਾ ਵੀ ਦੁਕਾਨਦਾਰੀ ਨੂੰ ਲੋਟਾ 5 ਕਿਲੋ ਖੰਡ ਤੋਤੀ ਤੇ 2 ਕਿਲੋ ਗੋੜਾ ਮੇਰੇ ਵੀ ਨੂੰ ਗੱਲਾਂ ਟਿਕਾਣੇ ਰੱਖਦੀਆਂ ਹੈ ਆਹ ਕੰਮ ਔਖਾ ਹੈ ਪਰ ਉਧਰਲੇ ਪਾਸੇ ਹੋਰ ਲੱਗੇ ਤੇ ਚੌਕਾ ਆ ਗਿਆ ਕੀ ਦੱਸਿਆ ਆਹ ਨੂਰ ਬਾਲ ਦੇ ਕਹਿੰਦੇ 4 ਸਕੋਰ ਦੇ ਵਾਧੇ ਹੋ ਗਏ ਕਿੰਨੀ ਮੈਨੂੰ ਲੱਗਦਾ ਵੀ ਸੌ ਗਿਆ ਮੈਂ ਵੀ ਦੱਸਿਆ ਫੋਨ ਨਹੀਂ ਆਇਆ ਕੋਈ ਇੱਕ ਮਾਰੀਏ ਬੈਠਾ ਚੁੱਕੀ ਵਾਲਾ ਹੈ ਉਹ ਕਹਿੰਦਾ ਵੀ ਮੁੰਡੇ ਜਦੋਂ ਬੱਲੇਬਾਜ਼ੀ ਤੇ ਆਉਣੇ ਆ ਨਾ ਤੇ ਇੱਕ ਇੱਕ ਛੱਕੇ ਤੇ ਆਪਾਂ ਫੱਟੇ ਮਾਰ ਕਰਨੇ ਆ ਪਰ ਤਰਨੀ ਓਏ ਅੱਜ ਤੈਨੂੰ ਕੁਝ ਕਰਨਾ ਪੈਣਾ ਤਰਨੀਆਂ ਹੋ ਜਾ ਸਕਣਾ ਹੈ ਵੀ ਤਰਨੀ ਅੱਜ ਤੈਨੂੰ ਕੁਝ ਕਰਨਾ ਪੈਣਾ ਹੈ ਗੱਲ ਫੇਰ ਬਣਨੀ ਹੈ ਪਰ ਸਾਹਮਣੇ ਉਹ ਫੇਰ ਪਾਸੇ ਨੂੰ ਭੱਜ ਗਿਆ ਹੈ ਉਹ ਪਾਸੇ ਭੱਜਦਾ ਪਾਸੇ ਭੱਜਦਾ ਹੈ ਮੈਂ ਵੀ ਲੜਾਂ ਕਰੀਆ ਤੇਰੇ ਪਿੰਡ ਦਾ ਮੇਲਾ ਨੌਜਵਾਨਾ ਕਈਆਂ ਦਾ ਤੂੰ ਚਾਚਾ ਲੱਗਦਾ ਕਈ ਤੇਰੇ ਚਾਚੇ ਲੱਗਦੇ ਆ ਵੀ ਮੁੱਕ ਦੀ ਗੱਲ ਹੈ ਸਾਰਾ ਪਿੰਡ ਆਇਆ ਹੋਇਆ ਹੈ ਤੇ ਤਗੜਾ ਖੇਡਣਾ ਪੈਣਾ ਨੌਜਵਾਨਾ ਪਰ ਪੈਂਦੀ ਬਾਲ ਔਰ ਉਧਰਲੇ ਪਾਸੇ ਸਾਹਮਣੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਦਿਲਰਾਜ ਵਾਲਾ ਭਰ ਗਿਆ ਦਿਲਰਾਜ ਖਿਡਾਰੀ ਕਿਹੜੇ ਬਾਲਾਂ ਭਰ ਰਿਹਾ ਖੇਡ ਮੈਦਾਨ ਦੇ ਵਿੱਚ ਹੈ ਸਿਰੇ ਦਾ ਮੈਚ ਚੱਲਦਾ ਹੋਇਆ ਜੇਕਰ ਸੁਨੇਲ ਕੋਈ ਠੰਡੇ ਫੀਫੇ ਤੁਰੇ ਆਉਂਦੇ ਹੈ ਕਹਿੰਦੇ ਆ ਵੀ ਇੱਕ ਮੈਚ ਪੌਂਕੀ ਨੇ ਆਓ ਮੈਨੂੰ ਲੱਗਦਾ ਵੀ ਮੰਜਾ
ਪਹਿਲਾ ਸਵਾਰ ਵਿੱਚ ਖਾਤਾ ਤੇ ਕਿਹੜਾ ਕਿਹੜੇ ਟਿਕਾਣੇ ਲਗੀ ਹੈ ਕਿਉਂਕਿ ਹੁਣ ਉਹ ਸ਼ਾਮਾ ਜੀ ਲਈ ਬੈਠਾ ਹੈ ਤੇ ਕਿਹੜੇ ਚਰਦੇ ਹੁਕਰੇ ਹੈ ਤੀਰ ਖਾ ਗਿਆ ਸੀ ਪਰਨਾ ਇਹਦੇ ਕਿਹੜੇ ਚਰਦੇ ਹੁੰਦੇ ਹੈ ਕਦੇ ਬੁਲਾਣੇ ਵਾਲੇ ਮੁੱਖ ਮੰਤਰੀ ਦੇ ਕਦੇ ਕਦੇ ਫੌਕੀ ਦੇ ਚਰਚੇ ਉਹ ਕਦੇ ਚੱਲਦੇ ਆ ਮੇਰੇ ਮਿੱਤਰੋ ਜਦੋਂ ਇਹਨਾਂ ਦਾ ਕਹਿੰਦੇ ਦਿਮਾਗ ਬਾਹਲਾ ਖਰਾਬ ਹੁੰਦਾ ਹੈ ਤੇ ਕਦੇ ਕ੍ਰਿਕਟ ਦੇ ਵਿੱਚ ਆ ਕੇ ਫਿਰ ਦਿਮਾਗ ਲੋਕ ਹੁੰਦਾ ਹੈ ਤੇ ਕਦੇ ਗੱਲਾਂ ਚੱਲਦੀਆਂ ਆਹ ਸਾਹਮਣੇ ਬਾਲ ਫਿਰ ਫੈਸਲੇ ਜਿਹੜੇ ਕੁੱਖਾਂ ਨੂੰ ਵੀ ਪਾਵਲ ਉਹਨੇ ਧੀ ਦੇ ਪਿੱਛੇ ਨੋਟ ਸਾੜਦੇ ਤੇ ਪਾਲਿਆ ਸਲਾਮ ਨੇ ਅਜਾਇਸ਼ ਪਤਾ ਨੂੰ ਵੀ ਫੋਲੋ ਕਰ ਉਦਮ ਭਗਤ ਸਿੰਘ ਨੂੰ ਚੌਂਕ ਚ ਲਗਾਉਣੇ ਜੇ ਤੂੰ ਚਾਹੁੰਦਾ ਪੁੱਤਾਂ ਨੂੰ ਇਹ ਲਾਹਣ ਤੋਂ ਜੜੇ ਪੈਰੀ ਦੇ ਪੈਰੇ ਤੁਰਨਾ ਵੀ ਫਿਰ ਨੀ ਦੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਵੀ ਲਾਹਣ ਤੋਂ ਜੜੇ ਪੈਰੀ ਦੇ ਪੈਰੇ ਤੁਰਨਾ ਵੀ ਫਿਰ ਨੀ ਦੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਕਦੇ ਕਦੇ ਜੰਗ ਢਿੱਲ ਲਿਖਣਾ ਤੇ ਕਦੇ ਚਰਚੇ ਹੋਏ ਆ ਭਰਾਣ ਵਾਲੇ ਦੇ ਆਹ ਸਮੇਂ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਦੇ ਦਿਲਰਾਜ ਵੱਲੋਂ ਭਾਇਆ ਆਓ ਸਾਹਮਣੇ ਸਾਹਮਣੇ ਪਿੰਡੀ ਵਾਰ ਖੇਡਿਆ ਸ਼ਾਟ ਬੱਲੇ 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 ਤੈਨੂੰ ਸਾਰਾ ਕੁਝ ਪਤਾ ਤੈਨੂੰ ਸਾਰਾ ਕੁਝ ਪਤਾ ਵੀ ਜੇ ਕਿਤੇ ਤੂੰ ਮੁੜ ਗਿਆ ਫੇਰ ਕੰਮ ਪਿੰਡ ਵਾਲਿਆਂ ਦੇ ਅੱਗੇ ਖੜ ਜਾਣਾ ਹੈ ਫੇਰ ਤਰਨੀ ਦੇ 1100 ਦੇ ਅੱਗੇ ਗੱਲ ਖੜ ਜਾਣੀ ਹੈ ਸਾਰੇ ਸਰਕਾਰ ਵੀਰਾਂ ਦਾ ਬਹੁਤ ਵੱਡਾ ਜਿਹੜਾ ਧੰਨਵਾਦ ਹੈ ਬਲਕਾਰੀ ਭਾਰੀ ਓਵਰ ਸਮਾਪਤ ਹੈ ਜੀ ਓਵਰ ਜਿਹੜਾ ਸਮਾਪਤ ਹੈ ਔਰ 6 ਓਵਰ ਤੋਂ ਬਾਅਦ ਕਿੰਨੇ ਬਣ ਗਏ 71 ਬਣੇ ਆ ਔਰ 12 ਬਾਲਾਂ ਤੇ ਬੜਾ ਕਹਿੰਦੇ ਇਸ ਵੇਲੇ ਮਾਨੋ ਪਰੀਆ ਹੈ ਨਾ ਕਰਵਿੰਦਰ ਕਿੱਡਾ ਆ ਗਿਆ ਖੇਡ ਮੈਦਾਨ ਦੇ ਵਿੱਚ ਕੋਈ ਇੱਕ ਤੋਂ ਦੋ ਜਾਂ ਫਿਰ ਇੱਕ ਰਨ ਹੋਣਾ ਹੈ ਖੇਡ ਮੈਦਾਨ ਦੇ ਵਿੱਚ ਕਿਹੜੇ ਇੱਕ ਰਨ ਫੜਾ ਰੀਡਿੰਗ ਦੱਸੇ ਕਿਹੜੇ ਜ਼ੋਰ ਰੁੱਟਿਆ ਹੈ ਲੈਵੀ ਮਨੇਲੀ ਆਇਆ ਓਏ ਸਿੰਗਲ ਡਬਲ ਨਾਲ ਗੱਲ ਨਹੀਂ ਚੱਲ ਰਹੀ ਲੈਵੀ ਮਨੇਲੀ ਵਾਲਿਆ ਹੋ ਤਗੜਾ ਨੌਜਵਾਨਾ ਤੇ ਪੌੜੀਆਂ ਪੈਣੀਆਂ ਹੁਣ ਕੋਟਕ ਟਾਪਾ ਕਰਨਾ ਪੈਣਾ ਹੈ ਮਨੇਲੀ ਵਾਲਿਆ ਪੂਰਾ ਤਗੜਾ ਪੂਰਾ ਤਗੜਾ ਸਾਹਮਣੇ ਚਾਵਾ ਮੁੰਨੇ ਵੀ ਤਗੜਾ ਹੈ ਮਰੀ ਜਾ ਲੈਣਾ ਮਨ ਤੇਰੀ ਗੱਲ ਦਿਲ ਤੇ ਲਾ ਗਿਆ ਹੈ ਮਨੇਲੀ ਵਾਲਾ ਹਾਂ ਖਾਲ ਦਿਲ ਦੇ ਉੱਤੇ ਲਾ ਗਿਆ ਹੈ ਆਹ ਸ਼ਕਾ ਤਨਗੇ ਮਾਰ ਰੱਖਦਾ ਹੈ ਮੈਨੂੰ ਲਾ ਰਿਹਾ ਵੀ ਇੱਕ ਹੋਰ ਧਰ ਨੂੰ ਫਰਦਾ ਸ਼ਕਾ ਇੱਕ ਹੋਰ ਧਰ ਨੂੰ ਫਰਦਾ ਸ਼ਕਾ ਆਓ ਵੇਖ ਲਾ ਉਹ ਹੋਰ ਤਗੜਾ ਹੋ ਗਿਆ ਆਓ ਸਾਹਮਣੇ ਕਹਿੰਦੇ ਫਾਲ ਪਾਉਣ ਹੋਏ ਮਨੇਲੀ ਵਾਲਿਆ ਬਾਲ ਤੇ ਸ਼ਕਾ ਕਹੀ ਨਾ ਬੱਲੇ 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 ਆ ਡੀ ਸੀ ਆ ਡੀ ਸੀ ਆ ਡੀ ਸੀ ਓਏ ਨੱਚਦਾ ਫਿਰਦਾ ਆ ਨੱਚਦਾ ਫਿਰਦਾ ਪਾਪੜ
ਉਧਰਲੇ ਪਾਸੇ ਲਓ ਸੁਣੇ ਸੁਣੇ ਕਿਹੜੇ ਕਮਾਲ ਦੀ ਵੱਲ ਪੈਗੀ ਹੈ ਡਾਕਟਰ ਸਾਹਿਬ ਆਏ ਹੋਇਆ ਡੀ ਸੀ ਸਾਹਿਬ ਦੁਨੀਆ ਡਾਕਟਰ ਕਹਿੰਦੀ ਹੈ ਰਾਹੁਲ ਸਾਹਮਣੇ ਮੇਰੇ ਵੀਰੋ ਫਾਲ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਆਹੋ ਸਿਰੇ ਦੀ ਫਾਲ ਇੱਕ ਸਕੋਰ ਦੇ ਵਾਧੇ ਹੋਣਗੇ ਪਾਸੇ ਆਓ ਖਿਡਾਰੀ ਕਦੇ ਆਊਟ ਹੋ ਕੇ ਵਾਪਸ ਆਊਟ ਅਗਲਾ ਬੱਲੇਬਾਜ਼ ਆਓ ਕਦਾ ਕਦੇ ਸਿਰਾ ਘਰਾ ਗਿਆ ਹੈ ਬਾਕੀ ਬਾਕੀ ਜਿਹੜਾ ਭੱਜਣਾ ਕੱਕਾ ਬਾਹਰ ਬੈਠਾ ਵੱਜ ਗਿਆ ਸਾਨੀ ਓਏ ਓਏ ਸਾਨੀ ਹੋਇਆ ਸੱਤ ਓਵਰ ਸੀਤੇ ਲਾਸਟ ਓਵਰ ਖੇਡ ਮੈਦਾਨ ਦੇ ਕਦੇ ਭਰ ਲਈ ਤਿਆਰ ਹੋ ਤਿਆਰ ਹੈ ਲਾਓ ਸਾਹਮਣੇ ਬੰਦਾ ਕਹਿੰਦੇ ਤਿਆਰ ਓਵਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ ਰਹਿੰਦੀ ਹੈ ਛੇ ਬਾਲਾਂ ਹੈ ਲਾਓ ਸਾਹਮਣੇ ਕਹਿੰਦੇ ਪਹਿਲੀ ਬਾਲ ਛਿਆਂ ਦੇ ਵਿੱਚ ਔਰ ਇੱਕ ਸਕੋਰ ਦੇ ਫਾਦੇ ਖੇੜੇ ਕਿੰਨੇ ਹੋ ਚੁੱਕੇ ਆ ਮਰੇਲੀ ਵਾਲਿਆ ਹੁਣ ਸਿੰਗਲ ਡਬਲਾ ਕਰ ਹੁਣ ਜਿੰਨੀਆਂ ਰਹਿੰਦੀਆਂ ਓਨੀਆਂ ਟਪਾ ਦੇ ਬਾਈ ਓਏ ਨਜ਼ਾਰਾ ਫੇਰ ਆਉਣਾ ਖੇਡ ਮੈਦਾਨ ਦੇ ਵਿੱਚ ਨਾਲ ਤੁਹਾਡੇ ਸਾਹਮਣੇ ਮੁੰਡਾ ਫੇਰ ਕਹਿੰਦੇ ਬਾਲ ਪਾਉਣ ਲਈ ਜਿਹੜਾ ਕਹਿੰਦੇ ਤਿਆਰ ਵਰ ਤਿਆਰ ਹੈ ਆਓ ਆਓ ਨੌਜਵਾਨ ਆਓ ਸਾਹਮਣੇ ਸਾਹਮਣੇ ਕਹਿੰਦੇ ਦਿਲਰਾਜ ਸਿਰੇ ਦੀ ਵੱਲ ਪਾ ਗਿਆ ਆਈ ਦੇ ਵਿੱਚ 1100 ਰੁਪਇਆ ਤਰਨੀ ਕਹਿੰਦਾ ਵੀ ਦੋਨੇ ਬੁਲਾਰੇ ਨੂੰ ਦਿੱਤਾ ਜਾਣਾ ਹੈ 1100 ਤਰਨੀ ਕਹਿੰਦਾ ਦੋਨੇ ਬੁਲਾਰੇ ਨੂੰ ਦਿੱਤਾ ਜਾਣਾ ਹੈ ਖੇਡ ਮੈਦਾਨ ਦੇ ਵਿੱਚ ਆਓ ਸਿਰੇ ਦੀਆਂ ਕਹਿੰਦੇ ਬਾਲਾਂ ਮੁੰਡਾ ਕਹਿੰਦੇ ਪਾਈ ਜਾ ਰਹੇ ਆਓ ਸੁਪਨੇ ਸੁਪਨੇ ਕਹਿੰਦੇ ਲਾਸਟ ਓਵਰ ਦੀਆਂ ਬਾਲਾਂ ਸਿਰੇ ਦੀਆਂ ਪੈ ਰਹੀਆਂ ਖੇਡ ਮੈਦਾਨ ਦੇ ਵਿੱਚ ਨਾਲ ਛੋਟੂ ਕਰੀ ਕਮਾਲ ਕਰੀ ਤੇ ਆਉਂਦਾ ਹੈ ਜੇ ਕਿਤੇ ਚੱਲ ਸਿਕਰ ਤੇ ਖੜਾ ਹੁੰਦਾ ਓਏ ਜੇ ਕਿਤੇ ਮੁੰਡਾ ਕਹਿੰਦੇ ਸਰੀ ਖੜਾ ਹੁੰਦਾ ਤੇ ਅਸੀਂ ਹੁਣ ਮੇਰੇ ਨਾਲ 120 ਤੋਂ ਪਲੱਸ ਜਾਣੇ ਸੀ ਕਿਉਂਕਿ ਗੇਮ ਵਧੀਆ ਪਰ ਸਾਹਮਣੇ ਸਾਹਮਣੇ ਖੇਡ ਮੈਦਾਨ ਦੇ ਜੇ ਕਿਤੇ ਵਾਧਾ ਆਪਦੀ ਟੀਮ ਦੱਸੇ ਕਿਤੇ ਖਿਲਾੜੀਆਂ ਨੇ ਜਿਹੜਾ ਜੋਰ ਲਾਉਂਦਾ ਹੈ ਨਾਲ ਸਾਹਮਣੇ ਮੇਰੇ ਵੀਰੇ ਇੱਕ ਸਕੋਰ ਦੇ ਵਾਧੇ ਜਿਹੜੇ ਕਦੇ ਹੋ ਚੁੱਕੇ ਆ ਮੈਦਾਨ ਦੇ ਵਿੱਚ ਬੜਾ ਤਗੜਾ ਮੁਕਾਬਲਾ ਹੈ ਨਾਲ ਤੁਹਾਡੇ ਸਾਹਮਣੇ ਬਾਲ ਪਾਉਣ ਲਈ ਫੇਰ ਮੰਡਾ ਮਾਨੂ ਪ੍ਰਿਆ ਕਹਿੰਦੇ ਤਿਆਰ ਵਰ ਤਿਆਰ ਹੈ ਔਰ ਲੱਗਿਆ ਜ਼ੋਰ ਉਧਰਲੇ ਪਾਸੇ ਉਹ ਮੁੜ ਜਾ ਯਾਰਾ ਜ਼ੋਰ ਜਿਹੜਾ ਕਹਿੰਦੇ ਫੇਰ ਜੋੜ ਦਿੰਦਾ ਹੈ ਉਹਨੇ ਕਹਿੰਦੇ ਭਰਦੇ ਆ ਉਧਰਲੇ ਪਾਸੇ ਆਓ ਖਿਡਾਰੀ ਕਹਿੰਦੇ ਆਊਟ ਹੋ ਕੇ ਵਾਪਸ ਆਏ ਨਵੀਂ ਫੁਲਕਾਰੀ ਮੇਰੇ ਕਿੰਨੀਆਂ ਬਾਰਾਂ ਰਹਿ ਗਈਆਂ ਇੱਕ ਰਹਿ ਗਈ ਹੁਣ ਮੈਂ ਵੀ ਇੱਧਰ ਹੀ ਖੜ ਜਾ ਹੁਣ ਤਾਂ ਇੱਕੋ ਹੀ ਰਹਿ ਗਈ ਆ ਇੱਕ ਰਹਿ ਗਈ ਮੈਨੂੰ ਲੱਗਦਾ ਧਰਤੀ ਵੀ ਹੁਣ ਉਹ ਭਾਰ ਦਾ ਫਿਰਦਾ ਛੇਤੀ ਰਲੇ ਵੀ ਛੇਤੀ ਉਹ ਇੱਧਰ ਇੱਧਰ ਆ ਜਾ ਆ ਬੈਠਾ ਧਰਤੀ ਮੈਨੂੰ ਲੱਗਦਾ
ਵੀ ਜਿਹੜੇ ਪੈਸੇ ਬੋਲੇ ਆ ਨਾ ਉਹ ਮੇਲਾ ਆ ਵੀ ਹੁਣ ਗੂਗਲ ਪੇ ਕਰਨ ਨੂੰ ਫਿਰਦਾ ਹੈ ਤਾਂ ਹੀ ਬੰਦਾ ਭਾਵਦਾ ਫਿਰਦਾ ਹੈ ਜਾਂ ਫਿਰ ਚੱਲਦੇ ਵੱਖਰੇ ਆ। ਮੈਂ ਵੀ ਨਵੀਂ ਪੰਡਤ ਜੀ ਜ਼ਰੂਰ ਆਈਏ ਧਰਮੀ ਦੇ ਨਾਲ ਜਿਹੜਾ ਸੰਪਰਕ ਕਰੀਏ। ਟਾਰਗੇਟ ਦੱਸੋ ਬਾਰੇ ਕਿੰਨਾ ਹੈ? 85 ਦਾ ਟਾਰਗੇਟ ਦੱਸੀ ਜੀ ਆਪਾਂ ਕਹਿੰਦੇ ਸਕੂਲ ਦਾ ਜਿਹੜਾ ਹੋਵੇਗਾ 85 ਦਾ ਟਾਰਗੇਟ ਦੱਸੀ ਆਪਾਂ। ਮੈਂ ਵੀ ਦੱਸਿਆ
ਜਿਨ੍ਹਾਂ ਵੱਲੋਂ ਇਹ ਜਿਹੜਾ ਚੌਥਾ ਇਨਾਮ ਸੈਲਾਨੀ ਦੀ ਟੀਮ ਜਿਹੜਾ ਪ੍ਰਦਾਨ ਕੀਤਾ ਜਾਣਾ ਹੈ। 85 ਬਣਾਉਣੇ ਆ ਜੀ, ਨੋਟ ਕਰੀਏ 85 85 ਬਣਾਉਣੇ ਜੀ 85 ਪਹਿਲੀ ਵਾਰ ਹਾਏ ਮੇਰਾ ਰੱਬ ਹੈ ਧੂਰੀ ਵਾਲਾ, ਹੁਣ ਕਿਤੇ ਨਾ ਕਿਤੇ ਦੇ ਕੇ ਖੇਡੂਗਾ ਧੂਰੀ ਵਾਲਿਆ ਵਾ, ਉਹ ਮੌਕਾ ਮਿਲਿਆ ਇੱਧਰ ਹੋਇਆ ਇੱਧਰ ਹੋਇਆ। ਉਧਰਲੇ ਪਾਸੇ ਉਹ ਆ ਗਿਆ ਕਹਿੰਦੇ ਮੇਰੇ ਵੀਰੋ ਚੂਕੇ ਵਾਲੇ ਦਾ ਮੈਸੇਜ, ਬਈ ਵਾਹ ਉਧਰਲੇ ਪਾਸੇ ਉਹਨੇ ਮੇਰੇ ਵੀਰੋ ਆ ਗਿਆ ਕਹਿੰਦੇ ਚੂਕੇ ਵਾਲੇ ਯਾਰ ਦਾ ਮੈਸੇਜ। ਉਹ ਕਹਿੰਦਾ ਮਾਨੂਪੁਰ ਵਾਲੇ ਮੁੰਡੇ ਜਿੰਨੇ ਵੀ ਸ਼ਿੱਕੇ ਲਾਉਂਦੇ ਆ ਹਰ ਇੱਕ ਸ਼ਿੱਕਾ ਜਿਹੜਾ ਕਹਿੰਦੇ 1100 ਦਾ ਹੋਣਾ ਹੈ, ਵੀ ਮਾਨੂਪੁਰ ਵਾਲੇ ਮੁੰਡੇ ਜਿੰਨੇ ਵੀ ਸ਼ਿੱਕੇ ਲਾਉਂਦੇ ਆ ਉਹ ਚੂਕੇ ਵਾਲਾ ਕਹਿੰਦਾ ਵੀ ਦੱਸਿਆ 1100 ਕਰ ਦੇ, 1100 ਰੁਪਇਆ ਕਹਿੰਦੇ 1100 ਦਿੱਤਾ ਜਾਣਾ, 1100 ਦਿੱਤਾ ਜਾਣਾ। ਉਧਰ ਵੀਰ ਆ ਸਾਡਾ, ਉਹ ਕਿੱਡੀ ਬਾਈ ਦਾ ਹੈ ਨਹੀਂ ਇੱਥੋਂ ਦਾ, ਕੈਨੇਡਾ ਗਿਆ ਕਰਦਾ ਮੇਰੇ ਪਤਲੂ ਨੇ ਆਪਣੇ ਪਰਦੇਪੇ ਨੂੰ ਦਿੱਤੇ, ਕਹਿੰਦਾ ਵੀ ਰੁਪਇਆ 1100 ਦੀ ਥਾਂ ਤੇ ਯਾਰ ਕੈਨੇਡਾ ਮੈਂ ਤੇ ਸਪੋਰਟ ਤੋਂ ਬੋਲਦਾ ਫੋਨ ਗਿਫਟ ਕਰ ਦਿਓ 1100 ਦਿੱਤਾ ਜਾਣਾ। ਅੱਜ ਕਹਿੰਦੇ ਮੂਰ ਦੇ ਵਿੱਚ ਆ ਜੱਟ ਬੈਠਾ ਹੈ, ਕਹਿੰਦੇ ਮੂਰ ਦੇ ਵਿੱਚ ਯਾਰ ਭਾਈ ਤੁਸੀਂ ਉਹ ਕਹਿੰਦਾ ਵੀ ਪਿੰਡਾਂ ਦੇ ਮੁੰਡੇ ਜਿੰਨੇ ਵੀ ਸ਼ਿਕੇ ਆਉਂਦੇ ਆ ਨਾ ਮਾਨੂੰ ਪਰੀ ਪਿੰਡਾਂ ਦੇ ਮੁੰਡੇ ਬਾਕੀ ਮੇਰੇ ਵੱਲੋਂ ਹਰ ਇੱਕ ਸ਼ਿਕਾ ਬੈਟਿੰਗ ਕਰਦਾ ਭਾਈ 1100 ਦਾ ਲਓ ਪੈਂਦੀ ਬਾਲ ਮਾਨੂੰ ਖੇਡ ਦੇ ਮੈਦਾਨ ਦੇ ਵਿੱਚ, ਪਰ ਧੂਰੀ ਵਾਲੇ ਨੇ ਕਦੇ ਚਾਰ ਦੇ ਬੰਦੇ ਜੋੜ ਦਿੰਦੇ ਆ, ਉਹ ਸਾਹਮਣੇ ਕਿਹੜੇ ਨਾਲ ਚਾਰ ਦੇ ਬੰਦੇ ਖੇਡ ਮੈਦਾਨ ਦੇ ਵਿੱਚ ਫੇਰ ਹੋ ਚੁੱਕੇ ਆ। ਡਾਕਟਰ ਸਾਹਿਬ ਆ ਗਏ, ਪਹਿਲਾਂ ਉਹਨੇ ਡੀਸੀ ਵੀ ਕਿਹਾ ਹੋਇਆ ਤੇ ਉਹੀ ਉਹ ਰੁਪਇਆ ਲੱਗੀ ਗਿਆ। ਨਾਮ ਦੱਸ ਦੇ ਇੱਕ ਵਾਰੀ
ਧੂਰੀ ਵਾਲਾ ਕਦੇ ਟਰਾਈ ਕਰਦਾ ਧੂਰੀ ਵਾਲਿਆ ਤੇ ਤੂੰ ਮੁੜ ਗਿਆ ਨਾ ਫਿਰ ਤੈਨੂੰ ਪਤਾ ਹੀ ਹੈ ਜੋ ਕੁਝ ਪਹਿਲਾਂ ਹੋਇਆ ਤੇ ਤੂੰ ਮੁੜ ਗਿਆ ਵੀ ਤੂੰ ਸਿੰਘਾ ਸਿਕਾਟਾ ਪਾਸੇ
ਆਹ ਟਿੱਕਾ ਭਰਾ ਕਹਿੰਦਾ ਵੀ ਐ ਮੇਰੇ ਵਿਰੋਧ ਕਰਨੇ ਦਾ ਹਰ ਇੱਕ ਸ਼ਿਕਾਰੀ ਲਗਾਤਾਰ ਦੋ ਛਿੱਕੇ 1100 ਦੇ ਹੋਣਗੇ ਆਹ ਮੇਰੇ ਵਿਰੋਧ ਟਿੱਕਾ ਭਰਾ ਕਹਿੰਦਾ ਵੀ ਕਰਨੀ ਦੇ ਜਿਹੜੀ ਮੁੰਡੇ ਨਿਕਲੇ ਕਰ ਰਹੀ ਹੈ ਸਿਰੇ ਦਾ ਮੈਚ ਹੈ ਸੁਨੈਲ ਏਰੀਆ ਦੇ ਫਿਨਲ ਵਿੱਚ ਬੈਠੇ ਹੈ ਤੇ ਗੱਲੇ ਗੱਲਾਂ ਚੱਲੀਆਂ ਆਓ ਸਾਹਮਣੇ ਕਦੇ ਬਾਲ ਪਾਲੀ ਫੇਰ ਆਇਆ ਗੁਰੂ ਚਾਰ ਦੂਜੇ ਪਾਸੇ ਆਓ ਕਰਨ ਕਰਨ ਕ੍ਰਿਕਟ ਦੀ ਦੁਨੀਆਂ ਦੇ ਵਿੱਚ ਬਹੁਤ ਵੱਡਾ ਨਾਮ ਹੈ ਪਰ ਸਾਹਮਣੇ ਕਦੇ ਬਾਲ ਜਿਹੜੀ ਉਹ ਫੇਰ ਵਾਈਡ ਹੋ ਗਈ ਹੈ ਬਾਲ ਕਦੇ ਫੇਰ ਜਿਹੜੀ ਵਾਈਡ ਹੋ ਚੁੱਕੀ ਹੈ ਖੇਡ ਦੇ ਮੈਦਾਨ ਦੇ ਵਿੱਚ ਮਨੈਲੀ ਵਾਲਿਆ ਆਸੇ ਪਾਸੇ ਨਾ ਭੱਜ ਹੋਏ ਵੀ ਇੱਕ ਚ ਵੱਜ ਇੱਕ ਚ ਵੱਜ ਉਹ ਤਕੜਾ ਹੋਣਾ ਪੈਣਾ ਆਓ ਸਾਹਮਣੇ ਪਿੰਡੀ ਵਾਲਾ ਓਏ ਬੱਲੇ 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 ਆਪਣੇ ਵੱਲੋਂ ਹੋਏ ਉਧਰ ਧਰਨੀ ਵੀ ਕਿਸੇ ਨੂੰ ਹੱਥ ਪਾਈ ਜਾਂਦੇ ਤੈਨੂੰ ਵੇਖ ਕੇ ਹੱਸੀ ਜਾਂਦਾ ਕਹਿੰਦਾ ਵੀ ਮੇਰਾ ਤੇ ਨਵੀ ਦਾ ਓਏ ਰੁਪਿਆ 1500 ਕਰ ਦੋ ਪੀਆ ਛਿੱਕਾ ਮਾਰਦਾ ਆਹ ਵੱਲ ਤੇ ਰੁਪਿਆ ਦੇ ਵੀ ਦੱਸਿਆ 1500 ਕਰ ਦੋ ਸਾਹਮਣੇ ਮੇਰੇ ਵੀਰੋ 1500 ਰੁਪਈਆ ਮੇਰੇ ਵੀਰੋ ਉਧਰਲੇ ਪਾਸੇ ਆਓ ਬੱਲੇ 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 ਉਧਰਲੇ ਪਾਸੇ ਗਿੰਨੀ ਚੁੱਕੇ ਵਾਲਾ ਕਹਿੰਦਾ ਵੀ ਪਿੰਡ ਵਾਲੇ ਮੁੰਡੇ ਜਿੰਨੇ ਵੀ ਛਿੱਕੇ ਮਾਰਦੇ ਆ ਹਰ ਇੱਕ ਛਿੱਕਾ 500 ਦਾ ਗਿੰਨੀ ਚੁੱਕੇ ਵਾਲਾ ਕਹਿੰਦਾ ਪਰ ਉਧਰਲੇ ਪਾਸੇ ਸਾਹਮਣੇ ਸਾਹਮਣੇ ਧੂਰੀ ਵਾਲਾ ਆਰਗਨਾਈਜ਼ਰ ਕੀਤਾ ਗਿਆ ਹੈ ਬਹੁਤ ਵੱਡਾ ਧੰਨਵਾਦ ਹੈ ਨਾ ਉਹ ਸਾਹਮਣੇ ਕਦੇ ਫਾਲ ਜਿਹੜੀ ਉਹ ਫੇਰ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਵੀ ਪੈਂਦੀਆਂ ਨੇ ਫਾਲਾ ਯਾਰ ਚੜ ਚੜ ਕੇ ਹੀ ਵੇਖ ਲੈ ਜਵਾਨਾਂ ਨੇ ਖੜ ਖੜ ਕੇ ਹੀ ਮਾਰਦੇ ਨੇ ਛਿੱਕੇ ਭੈੜੇ ਆੜੇ ਆੜ ਕੇ ਜਿਹੜੀ ਕਦੇ ਵਾਈਟ ਹੋ ਗਈ ਹੈ ਆਹ ਖੇਡ ਮੈਦਾਨ ਦੇ ਵਿੱਚ ਮੈਂ ਲੈਣਾ ਵੀ 85 ਰਨ ਦਾ ਟਾਰਗੇਟ ਹੈ 85 ਰਨ ਦਾ ਟਾਰਗੇਟ ਲੈ ਕੇ ਦੱਸਿਆ ਖੇਡ ਮੈਦਾਨ ਦੇ ਵਿੱਚ ਕਦੇ ਸੈੱਟ ਹੋਇਆ ਅਗਲੀ ਬਾਲ ਪਾਲੀ ਫੇਰ ਸਫੀ ਧਨੋਲੇ ਵਾਲਾ ਤਿਆਰ ਹੋ ਤਿਆਰ ਲਓ ਸਾਹਮਣੇ ਮੇਰੇ ਵੀਰੋ ਬਾਲ ਪੈ ਰਹੀ ਹੈ ਉਧਰਲੇ ਪਾਸੇ ਆਹ ਕਹਿੰਦੇ ਨਿਊਜ਼ੀਲੈਂਡ ਵਾਲਾ ਹੈ ਇਹ ਨਿਊਜ਼ੀਲੈਂਡ ਦੇ ਵਿੱਚ ਲੈਦਰ ਦੀ ਕ੍ਰਿਕਟ ਦੇ ਵਿੱਚ ਸਭ ਤੋਂ ਮਹਿੰਗਾ ਖਿਡਾਰੀ ਕਹਿੰਦੇ ਫੇਕਣ ਵਾਲਾ ਮੇਰੇ ਵੀਰੋ ਨਿਊਜ਼ੀਲੈਂਡ ਦੇ ਕਹਿੰਦੇ ਵੱਡੇ ਵੱਡੇ ਪ੍ਰਮੋਟਰ ਥੱਪਾ ਥੱਪਾ ਨੋਟਾਂ ਦਾ ਕਦੇ ਟੱਕੀ ਫਿਰਦੇ ਆ ਵੀ ਆਹ ਮੁੰਡਾ ਸਾਡੇ ਕਲੱਬ ਦੇ ਲਈ ਖੇਡੇ ਵੀ ਆਹ ਮੁੰਡਾ ਕਲੱਬ ਦੇ ਲਈ ਖੇਡੇ ਬਾਕੀ ਕਦੇ ਮਾਣ ਕਰਦੇ ਆ ਮੇਰੇ ਮਿੱਤਰ ਪਿੰਡਾਂ ਦੇ ਵੀ ਮਾਣ ਹੈ
ਔਰ ਵੀਰ ਜਿਹੜਾ ਕਦੇ ਬਾਹਰਲੇ ਦੇਸ਼ ਚੱਲ ਕੇ ਅੱਜ ਕਦੇ ਪਿੰਡ ਦੇ ਵਿੱਚ ਮੇਲਾ ਭਰਾ ਗਿਆ, ਜਿਹਨੇ ਭਰਾਵਾਂ ਨੇ ਸਾਥ ਦਿੱਤਾ ਮੋਢੇ ਨਾਲ ਮੋਢਾ ਜੁੜ ਕੇ ਖੜੇ ਹੈ ਸਾਰੇ ਵੀਰਾਂ ਦਾ ਕਦੇ ਖਹਿ ਗੁਰਦਾ ਧੰਨਵਾਦ ਕਰ ਰਿਹਾ। ਸਕੋਰ ਸੋ ਹੋਰ ਕਿਤੇ ਬਣ ਗਿਆ 53 ਮੇਰੇ ਵੀਰੋ 53 ਬਣ ਗਏ। ਉਧਰਲੇ ਪਾਸੇ ਭਰਾ ਸਾਡਾ ਮੇਰੇ ਵੀਰੋ ਹੈਪੀ ਕੈਨੇਡਾ ਵਾਲਾ ਬਾਕੀ ਮੇਰੇ ਵੀਰੋ ਟਿੰਕੂ ਦਾ ਕਹਿੰਦੇ ਬਾਕੀ ਟਿੱਕੇ ਭਰਾ ਦਾ ਕਹਿੰਦੇ ਵੀਰ ਹੈਪੀ ਕੈਨੇਡਾ ਵਾਲਾ ਉਹ ਭਰਾ ਕਹਿੰਦਾ ਜੇ ਕਰਨਾ ਤੇਰੀ ਛਕੇ ਲਾਉਂਦਾ ਤੇ ਰੁਪਈਆ ਕਹਿੰਦੇ 2100 ਦਿੱਤਾ ਜਾਣਾ ਹੈ 2100 ਦਿੱਤਾ ਜਾਣਾ ਹੈ ਹੈਪੀ ਕੈਨੇਡਾ ਵਾਲਾ ਕਹਿੰਦੇ ਭਰਾ ਹੈ ਸਾਡਾ। ਬਾਕੀ ਬਾਕੀ ਵਿਸ਼ੇ ਤੌਰ ਤੇ ਧੰਨਵਾਦ ਕਰਦੇ ਵੀ ਉਹਦੇ ਵਿੱਚ ਕਹਿੰਦੀ ਤਾਂ ਚਰਚੇ ਨੇ ਜਿੱਤਣ ਦੇ 5-7 ਪਰਚੇ ਨੇ ਵੀ ਉਸੇ ਗੱਲੋਂ ਸਰ ਰਹੀ ਹੈ ਗੱਲ ਗੱਲ ਤੇ ਕਰਾਰੀ ਹਟ ਰਹੀ ਹੈ ਵੀ ਗੱਲ ਗੱਲ ਤੇ ਕਰਾਰੀ ਹਟ ਰਹੀ ਹੈ ਔਰ ਵਾਹ ਜੀ ਵਾਹ ਕਰਦੇ ਫਾਦਰ ਸਾਹਿਬ ਉਹੀ ਕਦੇ ਪਹੁੰਚੇ ਆ ਸਰਦਾਰ ਗੁਰਵਿੰਦਰ ਸਿੰਘ ਜੀ ਉਹਨਾਂ ਵੱਲੋਂ ਜੇ ਕੋਈ ਵੀ ਆਮ ਦੋਨਾਂ ਪਲੇਅਰਾਂ ਦੇ ਵਿੱਚ ਛੱਕੇ ਮਾਰਨਾ ਤੇ ਉਹਨੂੰ ਰੁਪਈਆ ਕਦੇ 500 ਦਿੱਤਾ ਜਾਣਾ। ਆਓ ਸਾਹਮਣੇ ਆਓ ਹੀ ਵਾਲਾ ਧੂਰੀ ਵਾਲਾ ਧੂਰੀ ਵਾਲਾ ਆਓ ਕਰਵਾਉਂਦਾ ਬੱਲੇ ਬੱਲੇ ਅੱਜ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰ ਵੱਡਾ ਕਹਿੰਦੇ ਸਿਰਾ ਕਰਵਾ ਗਿਆ ਹੈ। ਆਓ ਸਾਹਮਣੇ ਅਗਲੀ ਬਾਲ ਪਾਉਣ ਲਈ ਫੇਰ ਵੱਡਾ ਕਹਿੰਦੇ ਤਿਆਰ ਵਰ ਤਿਆਰ ਹੈ ਵੀ ਜਿਹੜੇ ਬਲੀਆਂ ਦੇ ਚਾਰੇ ਉਹੀ ਪੌੜੀਆਂ ਖਿੱਚਦੇ ਨੇ ਵੀ ਕਦੋਂ ਮਿੱਠੂ ਤੋਤੇ ਫਾਜਾਂ ਦੀ ਮੰਡੀ ਦੇ ਵਿੱਚ ਵਿਕਦੇ ਨੇ ਵੀ ਸ਼ੇਰਾਂ ਵੱਲੋਂ ਅੱਖਾਂ ਕੱਢੇ ਪੱਗ ਕਤੀੜਾਂ ਦਾ ਵੀ ਗਜਾਂ ਦਾ ਨਹੀਂ ਗਿਣਿਆ ਜਾਂਦਾ ਲੱਗਦੇ ਲੀਰਾਂ ਦਾ ਪੱਥਰ ਦੇਖਾ ਘਰ ਦੇ ਪਾਰਸਾ ਤੀਰਾਂ ਦੀਆਂ ਨੋਕਾਂ ਨੂੰ ਵੀ ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ ਵੀ ਤੇਰੀ ਚੁੱਪ ਨੇ ਚੰਦਰਿਆ ਵੀ ਬੋਲਣ ਲਾਤਾ ਲੋਕਾਂ ਨੂੰ ਪਰ ਧੂਰੀ ਵਾਲਾ ਹੋ ਧੂਰੀ ਵਾਲਾ ਕਹਿੰਦੇ ਪੂਰੀ ਤੇ ਆਇਆ ਹੋਇਆ ਵੀ ਧੂਰੀ ਵਾਲਾ ਔਨ ਫਾਇਰ ਦੇ ਵਿੱਚ ਚੱਲਦਾ ਹੋਣਾ ਹੈ। ਆਓ ਵੇਖ ਲੈ ਜੀ ਵਨ ਪੈਰ ਆਰਮੀ ਵਾਲਾ ਕੰਮ ਕਰੀ ਤਰਿਆਉਂਦਾ ਆਓ ਸਾਹਮਣੇ ਕਿਹੜੇ ਫੇਰ ਅਣਛੇ ਦੇ ਬਾਂਦੇ ਜੋ ਰੁਕਿਆ ਉਧਰਲੇ ਪਾਸੇ ਗਿੰਨੀ ਔਰ ਠੂਕੇ ਵਾਲਾ ਕਹਿੰਦੇ ਯਾਰ ਵੀ ਲਾਈ ਜੁੜਿਆ ਹੋਇਆ ਕੈਨੇਡਾ ਵਾਲਾ ਕਹਿੰਦੇ ਹੈਪੀ ਆਇਆ ਹੋਇਆ ਔਰ ਪੈਂਦੀ ਬਾਲ ਸਾਹਮਣੇ ਬੱਲੇ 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 ਹੋਈ ਪਈ ਹੈ ਮਾਨੂਪੁਰ ਦਾ ਸੁਗੜੇ ਸੁਗੜੇ ਆ ਚੜਾਉਣਾ ਚਾ ਕੱਲੇ ਕੱਲੇ ਹੋਏ ਛੱਕਾ ਦੇਖ ਲਾ ਕਰੇ ਦੂਰ ਕਿੱਲੇ ਜੀ ਚੌੜੀ ਆਉਣਾ ਧੂਰੀ ਵਾਲਾ ਚੜਾਉਣਾ ਕੱਲੇ ਕੱਲੇ ਨੂੰ ਚਾ ਅੱਜ ਆਓ ਵੇਖ ਲਾ ਸਿਰਾ ਕਰੀ ਚੜਾਉਂਦਾ ਉਧਰਲੇ ਪਾਸੇ ਇੱਕ ਛਿੱਕਾ ਹੋਰ ਤੇ 1100 ਹੈਪੀ ਬੱਲੇ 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 ਆਓ ਸਾਹਮਣੇ ਸਾਹਮਣੇ ਡਾਕਟਰ ਸਾਹਿਬ ਦੇ ਕਹਿੰਦੇ ਫਾਦਰ ਸਾਹਿਬ ਵੀ ਆ ਗਿਆ ਹੈ ਬਾਕੀ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਹੋਏ ਨਾਲ ਨੇ ਵੀ ਦੱਸਿਆ ਕਹਿੰਦੇ ਜਿਗਰ ਦਾ ਟੋਟਾ ਵੀ ਆ ਨਾਲ ਛੋਟਾ ਕਦੇ ਪੁੱਤਰ ਵੀ ਆਇਆ ਹੋਇਆ ਹੈ ਧੰਨਵਾਦ ਹੈ ਬਾਕੀ ਬਹੁਤ ਵੱਡਾ ਕਹਿੰਦੇ ਧੰਨਵਾਦ ਉਧਰਲੇ ਪਾਸੇ ਹੈਪੀ ਕੈਨੇਡਾ ਵਾਲਾ ਕਹਿੰਦਾ ਬਾਕੀ 3 ਛੱਕੇ ਤੇ ਪਿੰਡ ਵਾਲੇ ਮੁੰਡੇ ਮਾਰਦੇ ਆ ਰੁਪਈਆ 2100 ਦਿੱਤਾ ਜਾਣਾ ਹੈ ਪਰ ਉਧਰਲੇ ਪਾਸੇ ਆਓ ਪੈਗੀ ਫਾਲ ਮੇਰੀ ਵੀਰੋ ਇੱਕ ਸਕੋਰ ਦੇ ਜਿਹੜੇ ਫਰਦੇ ਕਦੇ ਜੁੜ ਗਏ ਆ ਫਾਈਨਲ ਮੈਚ ਦੱਸੇ ਕਦੇ ਜੁੜ ਗਿਆ ਉਹ ਜਿਹੜਾ ਸਵਾਲ ਪਤਾ ਹੈ ਚਾਰ ਰਹਿ ਗਏ ਹੋਣਾ ਚਾਰ ਸਕੋਰ ਜਿਹੜੇ ਰਹਿ ਚੁੱਕੇ ਆ ਖੇਡ ਮੈਦਾਨ ਦੇ ਵਿੱਚ ਹੈ
ਅਸਮੈਲ ਪੁਰ ਤੇ ਮੈਚ ਪਊਗਾ ਮਾਨੂਪੁਰ ਦਾ ਫਾਈਨਲ, ਦੋਨੇ ਲੁਧਿਆਣੇ ਜ਼ਿਲ੍ਹੇ ਦੀਆਂ ਟੀਮਾਂ। ਉਹ ਭਰਾ ਕਹਿੰਦਾ ਜੇ ਮਾਨੂਪੁਰ ਦਾ ਕੋਈ ਵੀ ਖਿਡਾਰੀ ਤਿੰਨ ਛਿੱਕੇ ਲਾਉਂਦਾ ਹੈ 2100 ਦਿੱਤਾ ਜਾਣਾ ਹੈ, ਤੇ ਬਾਕੀ ਮੇਰੇ ਵੀਰੋ ਬਰਾਰਿਆਂ ਦੇ ਵੀ ਵੱਡੇ ਮਾਣ ਸਨਮਾਨ, ਜਿਹੜਾ ਹੈਪੀ ਕੈਨੇਡਾ ਦਾ ਕਹਿੰਦਾ ਵੀ ਬਰਾਰਿਆਂ ਦੇ ਵੀ ਵੱਡੇ ਮਾਣ ਵਰਗੀ ਹੈਪੀ ਕਹਿੰਦਾ ਦਵੇ ਨਾ ਉਹ ਦਵੇ ਨਾ ਕਹਿੰਦਾ ਵੀ 500 ਤੁਹਾਨੂੰ ਦੇ ਦਿਆਂਗੇ, 500 ਤੁਹਾਨੂੰ ਦੇ ਦਿਆਂਗੇ। ਉਹ ਹੈਪੀ ਮੈਨੂੰ ਆਈ ਨੀ ਪਤਾ ਵੀ ਇਹਨਾਂ ਚੋਂ ਕਿਹੜਾ ਹੈ ਜਿਹਦੇ ਵੱਲੋਂ ਗੱਲ ਹੋ ਗਈ, ਰਵੀ ਦੱਸਿਆ ਮੈਨੂੰ ਲੱਗਦਾ ਵੀ ਉਹਨੇ ਲੋਕਾਂ ਨੂੰ ਦੇ ਰਿਹਾ ਹੈ ਕਿ ਮੇਰੇ ਵੱਲੋਂ ਹੈਪੀ ਆ ਹੈ ਕੈਨੇਡਾ ਦਾ ਬੁੱਕ ਦੀ ਗੱਲ ਨੇ ਕੈਨੇਡਾ ਦਾ ਯਾਰ ਨੇ ਭਰਾਇਆ ਹੋਇਆ ਕੈਨੇਡਾ ਵਾਲਾ ਆਇਆ ਹੋਇਆ ਉਧਰ ਦੇ ਪਾਸੇ ਉਹ ਹੈਪੀ ਸੈਣੀ ਭਰਾ ਕਹਿੰਦੇ ਸ੍ਰੀ ਆਨੰਦਪੁਰ ਸਾਹਿਬ ਨਾਲ ਵੀ ਲਾਈਵ ਜੁੜ ਗਿਆ ਮੇਰੇ ਵੀਰ, ਬਹੁਤ ਵੱਡਾ ਕਹਿੰਦੇ ਧੰਨਵਾਦ ਆ ਫੋਰ ਬਾਈ ਫੋਰ ਗਰੁੱਪ ਵਾਲੇ, ਬਾਕੀ ਕਹਿੰਦੇ ਮੇਨ ਸਪੌਂਸਰ ਹੈ, ਬਹੁਤ ਵੱਡਾ ਕਹਿੰਦੇ ਧੰਨਵਾਦ ਸੇਰੇ ਵੀਰੇ ਸੇਰਾ ਬਹੁਤ ਵਧੀਆ ਚੜੀ ਬਣਾ ਦੀ ਵਾਹ ਜੀ ਵਾਹ। ਲੈ ਵੀ ਕਰ ਰਿਹਾ ਜੇ ਤੇਰਾ ਇੱਕ ਸ਼ਿਕਾਰ ਆ ਗਿਆ ਬੰਬ ਵੱਲੋਂ 1100 ਦੇ ਕੀ 10000 ਵਾਲਾ ਬੈਟ ਚੱਕ ਲੈ ਗਿਆ ਲਚਕ ਮਿਲ ਗਿਆ ਠੀਕ ਆ 1100 ਰੁਪਇਆ ਹੋਣਾ ਹੈ ਇੰਗਲਿਸ਼ ਮਿਲੋ ਅੱਲਾ ਸਰ ਕੋਈ ਗੱਲ ਨਹੀਂ ਬੰਬ ਸਾਰੀ ਇੱਥੇ ਬੰਬ ਸਾਰੀ ਨਹੀਂ ਕਰਦੀ ਵੀ ਸ਼ੱਕੀ ਕਰਵਾ ਦੇ ਕਿੰਨੇ ਆ ਹੈ ਕਿੱਡੇ ਨਹੀਂ ਜਾ ਰਹੇ ਕਿਸੇ ਨਾ ਸਾਰੇ ਜਿੱਤ ਗਈ ਟੀਮ ਕਾਲਾ ਬੈਟ ਦਾ ਪਰਸਨ ਸ਼ੂ ਕਰਦਾ ਜਿਹੜੀ ਬੰਬ ਕਰੀ ਇੱਕ ਵਾਰ ਨਹੀਂ ਮਾਰ ਦੇ ਕਿਸੇ ਦਾ ਅਮਰਾਲੇ ਵਾਲੇ ਵੀ ਕੈਨੇਡਾ ਨਾਲ ਹੈਪੀ ਕਿੱਥੇ ਹੈ ਕੈਨੇਡਾ ਨਾਲ ਹੈਪੀ ਕਿੱਥੇ ਹੈ ਬਾਕੀ ਸਰੀਰ ਬਣਾਇਆ।